जस टीवी देख रहे हो तुसी, अज्ज दा मुद्दा विच तुहाडा सब दा मैं के पी सिंह स्वागत करता। श्रोमणी अकाली दल देश की सब तो दूजे नंबर वाली पुरानी पार्टी जिहदा 100 सालों का इतिहास है, तो उस इतिहास के विचाले पहली बार होया सी कि पिछलियां विधानसभा चोणां दे विच श्रोमणी अकाली दल नूं तीजे नंबर पर सबर करना पिया सीगा। श्रोमणी अकाली दल दे इतिहास विच ये देने ना देखने पे, तो उस तो बाद बहुत सारिया आवाज़ा पार्टी विच उठिया कि हुण पार्टी नूं कौन चलाएगा, पर पार्टी नूं बादल परिवार लगातार चला रहा। इस दे विचाले अकालिया तो टकसालिया की वारी भी आई, तो टकसाली है जिहड़े वो माझे दे विच वक्खरा फ्रंट बना के बैठ के, तो उस तो बाद श्रोमणी कमेटी ते भी बड़े सवाल उठे है कि वह बादलों तो पासे लैके जानी है। इहो जिहे सवालों के विचाले माझा डिसाइडिंग फैक्टर रहा श्रोमणी अकाली दल के लिए, तो उस डिसाइडिंग फैक्टर के विचाले जदों बगावती सुरां उठदियां ने, तो फिर सवाल ये उठते हैं कि अकालिया के लिए उखियाई तो नहीं कोई हैगी। पर जदों बेअदबी कांड होया सीगा, उस बेअदबी कांड तो बाद श्रोमणी अकाली दल वार वार ये कहता रहा कि साड़ी सरकार दे उत्ते इहो जिहे इल्जाम ला के सानू बदनाम किया गया। हुण तिकर बेअदबी कांड का फैसला नहीं होया, पर उस तो पहला किसान संघर्ष का मामला अकाली दल के अगे खड़ा हो गया, तो अकाली दल नूं कुर्सी तक छटनी पै गई, आपदे भाई वल त्याकने पै गए। इहो जिहे सवाल अकालिया अगे खड़े होए, तो हुण अकालियां ने रैलियां शुरू कीतियां 2022 दे लई, टिकटां दी अनाउंसमेंट शुरू हो गई है, 2 टिकटां दित्तियां सी, उस दे विचाले सुखबीर सिंह बादल नूं कोविड हो गया, हुण दोबारा यह मुहिम वढ़ी जानी है। अप्रैल दे विच अकालिया ने फिर शुरू कर देना अपना काफिला 2022 दे लई। 2022 अकालिया के लिए कितना औखा है, ये सारे सवाल करने लाजमी हैं, तो अच्छ मुद्दा यही लेके आए हैं अकालिया के किड़े अड़िके। अज का मुद्दा अकालिया का प्लान 2022 पॉइंटर सीधे सीधे साझे कर दी, उस तो बाद चर्चा शुरू करा। मेहमान साडा मौजूद होणगे। श्रोमणी अकाली दल ने 2022 विधानसभा चोणों लई तैयारी खिंच दित्ती है, 2017 में तीजे नंबर पर रहे अकाली, नवें भाईवाल की भाल में लगी है। नवा भाईवाल कि होगा तुम्हें सारे पता, हजे फिलहाल इन्हों की गलबात फाइनल स्टेज पर पहुँचनी है। पार्टी प्रधान सुखबीर सिंह बादल सने 2 टिकटों का ऐलान हो चुकया, तो जलालाबाद खेमकंद की, खेमकंद तो बाद बटाला हल्के चों भी टेंशन बढ़ चुकी है अकाली दल के लिए। बागी सुरां ने टेंशन वधाई है, लखबीर सिंह लोधी नगल उत्ते लगातार सवाल चुकते पे है। किसान संघर्ष ने कई अहम मुद्दों पर पार्टी लगातार मंथन करती पी है, तो इस मंथन के विचाले प्रवासी भारतीय जिहड़े वो भी अकाली दल के एजेंडे ते है कि असी उन्हां विच अपनी साख किवें बहाल करनी है। बहुत वड्डा चैलेंज है अकालियों के लिए, क्योंकि अकाली दल नूं इह पता है कि आम आदमी पार्टी या कांग्रेस भी प्रवासियों से टेक रखती है, तो अकाली दल भी टेक रखता है। इस सारे विषय पर गलबात करने के लिए असी श्रोमणी अकाली दल के विधायक ही सद्या, गुरदासपुर जिले तो ये इकलौते विधायक ने लखबीर सिंह लोधी नंगल, जिहड़े दूजी बार विधायक बने, इन्हां दा सफ़र बड़ा लंबा रहा। सरपंची तो उन्होंने अपना सफ़र शुरू किया, चेयरमैन रहे हैं, तो इस तो अलावा हुण ये भी कहिंदे आ कि मैं आपदा हलका चेंज करना, बदलना, तो आपदे उस हल्के में जाना जिथे उन्हों का पिंड पैंदा। लखबीर सिंह लोधी नगल वो साडा मौजूद है। लोधी नगल साहब बहुत स्वागत है सर तुहाडा। बहुत बहुत धन्यवाद जी, तुसी मैनू रूबरू होने का मौका दिता, थैंक यू। लोधी नगल साहब तकरीबन 70 साल की तुहाडी उम्र हो चुकी है, तो मैनू जित तक लगता कि तुसी 4 दहाके के नेड़े है सियासत दे विच गुजार चुके हो, 4 दहाके तो वध भी। लोधी नगल साहब तुसी क्यों ये रेड़का खड़ा कर लिया, मैं तुहाडे तो शुरू करदा सर, उस तो बाद मैं पार्टी की भी गल कर लूँगा, क्यों तुसी सर पंगा पालिया उत्थे? दरअसल के पी जी पंगे वाली गल नहीं है, असल जिहड़ी गल आ कि मैनू मेरे इस हल्के तो सन 12 दे विच बटाला पार्टी ने भेज दिता, क्योंकि प्रॉब्लम यह आई सी कि गुरदासपुर हल्के जिले के विच दो हल्के घट गए, एक हल्का रिजर्व हो गया तो एक हल्का घट गया। वह घटन करके मेरा जिहड़ा हल्का कादियां सी, वह कादियां जिहड़ा आ तकरीबन 70-68% जिहड़ा आ वह नवां फतेहगढ़ चूड़ियां जिहड़ा उहदे विच आ गया। ये जरा नवा फतेहगढ़ चूड़िया आ, ये पुराने फतेहगढ़ चूड़िया के सारे 29-30 बूथ ने जी, और बाकी सारे का सारा डेरा बाबा नानक ना नवा कॉन्स्टिट्यूएंसी का रखा गया, तो डेरा बाबा नानक के विच चले गया। पर उस वे जो अपनी इलैक्शन आई है 12 के डिलिमिटेशन तो बाद जरा धारीवाल हल्का से ना खत्म कर दिता गया, तो धारीवाल सुचा सिंह लगा लड़ते सी,
ਉਹਨਾਂ ਵਾਲਾ ਜਿਹੜਾ ਹਲਕਾ ਆ ਉਹ 60% ਕਰ ਦਿਆ ਜੇ ਚਲੇ ਗਿਆ ਤੇ 40% ਉਹ ਆ ਗਿਆ ਨਵੇਂ ਫਤਿਹਗੜ੍ਹ ਟੂੜੀਆਂ ਦੇ ਵਿੱਚ। ਉਹਨਾਂ ਨੇ ਉਹ ਆ ਗਏ ਡੇਰਾ ਬਾਬਾ ਨਾਨਕ ਤੇ ਕਾਲੋ ਸਾਹਿਬ ਸਰਕਾਰ ਜੋ ਜਿਹੜੇ ਨੇ ਉਹਨਾਂ ਨੂੰ ਨਵੇਂ ਫਤਿਹਗੜ੍ਹ ਟੂੜੀਆਂ 'ਚ ਭੇਜਤਾ ਗਿਆ। ਤੋ ਨੈਚੁਰਲੀ ਹਲਕਾ ਤੇ ਮੇਰਾ ਫਤਿਹਗੜ੍ਹ ਟੂੜੀਆਂ ਹੀ ਸੀ, ਪਰ ਮੈਨੂੰ ਉਦੋਂ ਡਿਸਲੋਕੇਟ ਕਰ ਦਿੱਤਾ ਗਿਆ ਤੇ ਮੈਂ ਉਸ ਵੇਲੇ ਪਾਰਟੀ ਦਾ ਹੁਕਮ ਮੰਨ ਕੇ ਉੱਥੇ ਚਲੇ ਗਿਆ। ਉਦੋਂ 15-20 ਦਿਨ ਹੀ ਰਹਿੰਦੇ ਸੀ, 18 ਦਿਨ ਜਦੋਂ ਮੈਨੂੰ ਟਿਕਟ ਮਿਲੀ ਆ, ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੈਨੂੰ ਯਾਦ ਆ ਕੇ ਮੈਨੂੰ ਸਪੈਸ਼ਲ ਜਲਾਲਾਬਾਦ ਸੱਦ ਕੇ ਤੇ ਮੈਨੂੰ ਕਿਹਾ ਕਿ ਤੁਸੀਂ ਬਟਾਲੇ ਤੋਂ ਲੜੋ, ਹਾਲਾਂਕਿ ਉੱਥੇ ਜਹੇਦਾਰ ਸ਼ੇਖਵਾਲ ਲੜਨ 'ਚ ਇੰਟਰਸਟਡ। ਮੈਂ ਇਹੀ ਸਵਾਲ ਕਰ ਰਿਹਾ ਸੀਗਾ ਲੋਧੀ ਨਗਲ ਸਾਹਿਬ, ਉਦੋਂ ਸੇਵਾ ਸਿੰਘ ਸ਼ੇਖਵਾਲ ਨੂੰ ਪਾਸੇ ਕੀਤਾ ਗਿਆ, ਬੀਜੇਪੀ ਤੋਂ ਹਲਕਾ ਲਿਆ ਗਿਆ, ਸਭ ਕੁਛ ਕੀਤਾ ਗਿਆ। ਹੁਣ ਤੁਸੀਂ ਸਰ ਤੁਸੀਂ ਹੁਣ ਪਾਰਟੀ ਤੋਂ ਇਹ ਡਿਮਾਂਡ ਕਰਦੇ ਪਏ ਹੋ, ਤੁਹਾਨੂੰ ਉਮੀਦ ਹੈ ਪਾਰਟੀ ਤੁਹਾਡੀ ਗੱਲ ਮੰਨ ਲੂਗੀ ਲੋਧੀ ਨਗਲ ਸਾਹਿਬ? ਦੇਖੋ ਪਾਰਟੀ ਦੀ ਜਿਹੜੀ ਪਲੈਨਿੰਗ ਆ, ਇਹ ਜਿਹੜਾ ਹਲਕਾ ਫਤਿਹਗੜ੍ਹ ਟੂੜੀਆਂ ਆ ਇਹਦੇ ਵਿੱਚ 2 ਅਸੈਂਬਲੀ ਤੇ 3 ਜੀ ਪਾਰਲੀਮੈਂਟ ਜਿਹੜੀ, ਇੱਥੇ ਕੋਈ ਉਹਨਾਂ ਸੰਮਤੀ ਲੜੀ ਨਹੀਂ, ਨਾ ਕੋਈ ਇਹਨਾਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਸਕੇ ਆ, ਈਵਨ ਸਰਪੰਚੀਆਂ 'ਚ ਵੀ ਉਹ ਸਿਲੰਡਰ ਕਰ ਗਏ। ਔਰ ਕਾਲੋ ਸਾਹਿਬ ਡੇਰਾ ਬਾਬਾ ਨਾਨਕ ਕੰਮ ਕਰ ਰਿਹਾ, ਤੁਸੀਂ ਪੇਪਰਾਂ 'ਚ ਵੇਖਦੇ ਹੋਣੇ ਆ, ਨਿਊਜ਼ ਵੇਖਦੇ ਹੋਣੇ ਆ, ਉਹ ਲਗਾਤਾਰ ਆਪਣੇ ਪੁਰਾਣੇ ਹਲਕੇ ਡੇਰਾ ਬਾਬਾ ਨਾਨਕ ਨੂੰ ਪ੍ਰੈਫਰ ਕਰਦੇ ਨੇ। ਉਹਨਾਂ ਦਾ ਮੁੰਡਾ ਜਿਹੜਾ ਆ ਉਹ ਇੱਥੇ ਆਪਣਾ ਇੰਟਰਸਟ ਲੈਂਦਾ ਵੀ ਮੈਂ ਫਤਿਹਗੜ੍ਹ ਟੂੜੀਆਂ ਦੇ ਵਿੱਚ ਰਹਾਂ। ਹੁਣ 2 ਸੀਟਾਂ ਪਾਰਟੀ ਦੇਣੀ ਨਹੀਂ ਦੇਣੀ ਸਾਡਾ ਦੇ ਦੇਣਾ ਕੋਈ ਮਤਲਬ ਨਹੀਂ, ਇਹਦੇ ਪਾਰਟੀ ਦੀ ਜੋਬ ਆ, ਸਾਡੀ ਵੱਲੋਂ 2 ਦੇ ਦੇਣ 3 ਦੇ ਦੇਣ। ਬਟ ਸਾਡਾ ਕਲੇਮ ਹੁਣ ਸਰਦਾਰ ਨੱਥਾ ਸਿੰਘ ਦਾਲਮ ਦਾ ਪਿੰਡ, ਸਾਡੇ ਪੁਰਾਣੇ ਹਲਕਾ ਕਾਦੀਆ 'ਚ ਦਾਲਮ ਨੰਗਲ ਸੀ, ਉਹਨਾਂ ਨੇ 4 ਇਲੈਕਸ਼ਨਾਂ ਜਾ ਕੇ ਉੱਥੋਂ ਲੜੀਆਂ ਸ੍ਰੀ ਹਰਗੋਬਿੰਦਪੁਰ ਤੋਂ। ਉਹਨਾਂ ਦੀ ਆਲਵੇਜ ਇਹ ਕੋਸ਼ਿਸ਼ ਰਹੀ ਕਿ ਮੈਂ ਆਪਣੇ ਘਰੇਲੂ ਹਲਕੇ ਦੇ ਵਿੱਚ ਆਪਣੀ ਹੋਮ ਕਾਂਸਟੀਚੁਐਂਸੀ 'ਚ ਚਲੇ ਜਾਵਾਂ, ਕਿਉਂਕਿ ਹੋਮ ਕਾਂਸਟੀਚੁਐਂਸੀ ਦਾ ਬੰਦੇ ਨੂੰ ਇਹ ਹੁੰਦਾ ਵੀ ਘਰ ਬੈਠਿਆ ਸਾਰੀ ਦੀ ਸਾਰੀ ਜਿਹੜੀ ਪੋਲਿਟਿਕਸ ਆ ਉਹਨੂੰ ਹੈਂਡਲ ਕਰ ਲੈਂਦਾ। ਉਹਨਾਂ ਨੂੰ ਵੀ 97 ਦੇ ਵਿੱਚ ਫਿਰ ਉਹਨਾਂ ਦੀ ਵਾਰ ਵਾਰ ਟਰਾਈ ਕਰਦਿਆਂ ਜਿਹੜੀ ਆ ਉਹਨਾਂ ਨੂੰ ਕਾਦੀਆਂ ਹਲਕੇ ਤੋਂ ਟਿਕਟ ਤੁਹਾਡੇ ਸਾਹਮਣੇ ਦਿੱਤੀ, ਔਰ ਜਿਹੜਾ 62 ਨੂੰ ਉਹਨਾਂ ਨੇ ਸ੍ਰੀ ਹਰਗੋਬਿੰਦਪੁਰ ਉਦੋਂ ਭੇਜਿਆ। ਸੋ ਮੇਰੀ ਵੀ ਉਦੋਂ ਕੋਸ਼ਿਸ਼ ਸੀ, ਉਦੋਂ ਮੇਰੀ ਕੋਸ਼ਿਸ਼ ਨਹੀਂ ਸਿਰੇ ਚੜ੍ਹੀ, ਐਤਕਾਂ ਚਲੋ ਗੁਰੂ ਦੀ ਕਿਰਪਾ ਹੋਈ ਸਾਰੇ ਇਹ ਫਿਰ ਸੀਟਾਂ ਨਹੀਂ ਜਿੱਤ ਸਕੇ ਤੇ ਮੈਨੂੰ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਮੈਂ ਉੱਥੇ ਸੀਟ ਜਿੱਤ ਗਿਆ। ਪਰ ਜਿੱਤਣ ਤੋਂ ਬਾਅਦ ਇਹ ਮੇਰੀ ਕਸ਼ਿਸ਼ ਆਲਵੇਜ ਵੀ ਤੁਹਾਨੂੰ ਪਤਾ ਹੀ ਆ, ਹਰ ਬੰਦੇ ਦੀ ਆਪਣੇ ਘਰ ਵਾਲੇ ਬੰਨੇ ਨੂੰ ਹੁੰਦੀ ਆ ਕਿ ਮੈਂ ਆਪਣੇ ਹੋਮ ਕਾਂਸਟੀਚੁਐਂਸੀ 'ਚ ਜਾਵਾਂ ਜਿੱਥੇ ਮੇਰੀ ਬਹੁਤ ਸੰਮਤੀ ਆ, ਲੋਕਾਂ ਦਾ ਪ੍ਰੈਸ਼ਰ ਬਹੁਤ ਆ, ਔਰ ਲੋਕ ਇਹ ਵਾਰ ਵਾਰ ਕਹਿ ਰਹੇ ਨੇ ਘਰੋ ਘਰੀ ਕਿ ਅਸੀਂ ਲੋਧੀ ਨੰਗਲ ਦਾ ਇਹ ਹਲਕਾ ਆ, ਲੋਧੀ ਨੰਗਲ ਇੱਥੇ ਆਊਗਾ ਤੇ ਅਸੀਂ ਉਹਨੂੰ ਇੱਥੋਂ ਪੂਰੇ ਜ਼ੋਰ ਦੇ ਨਾਲ ਜਿਤਾਵਾਂਗੇ, ਕਿਉਂਕਿ ਇਹ ਲੋਕ ਜਿਹੜੇ ਨੇ ਇੱਥੇ ਕਾਮਯਾਬ ਨਹੀਂ ਹੋਏ। ਇਸ ਕਰਕੇ ਮੈਂ ਲੋਕਾਂ ਦੀ ਡਿਮਾਂਡ ਨੂੰ ਮੁੱਖ ਰੱਖ ਕੇ ਇਹ ਗੱਲ ਆਪਣੀ ਭਾਵਨਾ ਪਾਰਟੀ ਨੂੰ ਦਿੱਤੀ ਹੈ। ਠੀਕ ਲੋਧੀ ਨਗਲ ਸਾਹਿਬ, ਵੈਸੇ ਸਵਾਲ ਬੜਾ ਜਲਦੀ ਇਹ ਹੋ ਰਿਹਾ ਤੁਹਾਨੂੰ, ਪਰ ਇਹ ਸਵਾਲ ਪੁੱਛਣਾ ਬਣਦਾ। ਲੋਧੀ ਨਗਲ ਸਾਹਿਬ, ਮੰਨ ਲਓ ਜੇ ਤੁਹਾਨੂੰ ਨਹੀਂ ਭੇਜਿਆ ਜਾਂਦਾ ਫਤਿਹਗੜ੍ਹ ਚੂੜੀਆਂ, ਲੋਧੀ ਨਗਲ ਸਾਹਿਬ ਪਾਰਟੀ 'ਚ ਹੀ ਰਹਿਣਗੇ, ਕੀ ਪਲਾਨਿੰਗ ਆ ਤੁਹਾਡੀ? ਇੱਕ ਗੱਲ ਤੇ ਬਿਲਕੁਲ 100% ਪੱਕੀ ਆ ਕਿ ਕੋਈ ਵੀ ਟਿਕਟ ਨਾ ਮਿਲੇ ਤਦ ਵੀ ਪਾਰਟੀ 'ਚ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ, ਮਜੀਠਾ ਜੀ ਨਾਲ ਮੇਰਾ ਬਹੁਤ ਜਾਤੀ ਲਗਾਓ ਆ, ਔਰ ਜਿਸ ਵੇਲੇ ਮੈਨੂੰ ਬਟਾਲੇ ਟਿਕਟ ਸੀਟ ਬਦਲ ਕੇ ਦਿੱਤੀ ਸੀ ਉਹ ਬੜਾ ਵੱਡਾ ਆਸਾਨ ਸੀ ਉਹਨਾਂ ਦਾ, ਕਿਉਂਕਿ ਦੂਸਰੀ ਪਾਰਟੀ ਕੋਲ ਸੀਟ ਲੈ ਕੇ ਭਾਵੇਂ ਮੈਨੂੰ ਉਹਦਾ ਬੜਾ ਖਮਿਆਜ਼ਾ ਭੁਗਤਣਾ ਪਿਆ, ਬੜੀ ਔਖਾ ਵੇਲਾ ਉਸ ਵੇਲੇ ਆਇਆ ਜਿਸ ਵੇਲੇ ਉਹਨਾਂ ਨੇ ਬੀਜੇਪੀ ਵਾਲਿਆਂ ਨੇ ਵੋਟ ਕੀਤਾ। ਪਰ ਉਹਨਾਂ ਵੱਲੋਂ ਜੋ ਮੇਰੇ ਨਾਲ ਪਿਆਰ ਦਿਖਾਇਆ ਗਿਆ, ਮੈਂ ਜਿੰਨਾ ਚਿਰ ਮੇਰੀ ਜ਼ਿੰਦਗੀ ਆ ਮੈਂ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਅਤੇ ਇਹਨਾਂ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਮਜੀਠਾ ਜੀ ਦੇ ਨਾਲ। ਇੱਕ ਸਵਾਲ ਹੋਰ ਕਰ ਲਵਾਂ, ਟਿਕਟ ਤੁਹਾਨੂੰ ਸੁਖਬੀਰ ਸਿੰਘ ਬਾਦਲ ਹਰਾਂ ਨੇ ਦੇਣੀ ਆ ਜਾਂ ਬਿਕਰਮ ਸਿੰਘ ਮਜੀਠੀਆ ਦੇ ਕਹਿਣ 'ਤੇ ਮਿਲਣੀ ਆ? ਨਹੀਂ ਦੇਖੋ, ਆਫਟਰ ਆਲ ਬਿਕਰਮ ਸਿੰਘ ਮਜੀਠਾ ਜਿਹੜਾ ਉਹ ਮਾਝੇ ਦਾ ਆਪਰੇਸ਼ਨ ਕਰਦੇ ਆ, ਇੱਥੇ ਉਹ ਬੈਠੇ ਨੇ, ਉਹਨਾਂ ਨੂੰ ਥਾਰੋਲੀ ਇਸ ਗੱਲ ਦਾ ਪਤਾ ਹਰ ਹਲਕੇ ਦਾ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਬੰਦੇ ਦੀ ਜ਼ਿਆਦਾ ਸੇ ਆ ਅਤੇ ਕਿਹੜੀ ਡਿਮਾਂਡ ਆ ਅਤੇ ਜਿੱਤਣ ਵਾਲੇ ਬੰਦੇ ਜਿਹੜੇ ਨੇ ਕਿਹੜੇ ਕਿਹੜੇ ਨੇ। ਪਾਰਟੀ ਨੇ ਤੁਹਾਨੂੰ ਪਤਾ ਆ ਜੋ ਪਿਛਲੇ ਹਾਲਾਤ ਵਿੱਚ ਸਾਡਾ ਨੁਕਸਾਨ ਹੋਇਆ ਆ, ਇਸ ਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਸਾਰੇ ਸੀਨੀਅਰ ਸਾਥੀਆਂ ਨਾਲ ਸਲਾਹ ਕਰਕੇ ਇਸ ਨਤੀਜੇ ਤੇ ਪਹੁੰਚਣਾ ਚਾਹੁੰਦੇ ਨੇ ਕਿ ਹਰ ਜਗ੍ਹਾ ਦੇ ਉੱਤੇ ਜਿੱਥੇ ਕੋਈ ਬੰਦਾ ਜਿੱਤਣ ਵਾਲਾ ਕਿਸੇ ਲੱਭ ਲਿਹਾਜ਼ ਜਾਂ ਕਿਸੇ ਵੀ ਕਿਸੇ ਦੀ ਕੋਈ ਜਾਤੀ ਅਟੈਚਮੈਂਟ ਵਾਲੇ ਬੰਨੇ ਨਹੀਂ ਪੈਣਾ। ਸਾਡੀ ਗੁਜ਼ਾਰਿਸ਼ ਇਹ ਆ ਵੀ ਬਿਲਕੁਲ ਪਾਰਟੀ ਨੇ ਜੇ ਆਪਣੇ ਆਪ ਨੂੰ ਫਿਰ ਲਾਈਮਲਾਈਟ ਵਿੱਚ ਲਿਆਉਣਾ ਤੇ ਜਿੱਥੇ ਹਲਕੇ ਦੇ ਵਿੱਚ ਕੋਈ ਬੰਦਾ ਵੀ ਜਿੱਤਣ ਵਾਲਾ, ਲੋਕ ਜਿਹਨੂੰ ਪਸੰਦ ਕਰਦੇ ਨੇ ਉਹਨੂੰ ਹੀ ਉਸ ਹਲਕੇ ਦੇ ਵਿੱਚ ਟਿਕਟ ਦਿੱਤੀ ਜਾਵੇ। ਤੋ ਮੇਰੇ ਹਲਕੇ ਦੀ ਜਿਹੜੀ ਫਤਿਹਗੜ੍ਹ ਟੂੜੀਆਂ ਦੀ ਰਿਪੋਰਟ ਆ ਜਾਂ ਫਤਿਹਗੜ੍ਹ ਲੋਕਾਂ ਦੀ ਖਾਜ ਆ, ਉਹ ਜੱਗ ਜਾ ਰਿਹਾ ਕਿ ਇੱਥੇ ਲੋਧੀ ਨੰਗਲ ਆਵੇਗਾ ਤੇ ਸੀਟ ਜਿੱਤ ਸਕਦੇ ਆ, ਨਹੀਂ ਤੇ ਨਹੀਂ ਜਿੱਤ ਸਕਦੇ।
चलो एक छोटा जिहा वक्फा लैने लोधी नगर साहब वापस आवेंगे तुहाडे कोल तुहाडी पार्टी बारे भी असीं गलबात करनी आ। फिलहाल लोधी नगर साहब बारे असीं बड़े सवाल कर लिया। खेमकंद तो बाद बटाला हल्के चों एक कीड़ी टेंशन जिहड़ी अकालियां दे अगे आ खड़ी हुई है, पर श्रोमणी अकाली दल दे लई 2022 दा राह किन्ना औखा है, किन्ना चैलेंजिंग है, सारे सवाल होणगे जरूर वापस आ रहे। एक फिर तुहाडा स्वागत करदे आं अकालियां के कीड़े टिक्के असीं उस बारे चर्चा कर रहे हैं। लखवीर सिंह लोधी नगर साडे नाल मौजूद हैगे। लोधी नगर साहब ने मैंबर पंचायत तो सरपंची तक अपना जिहड़ा सफ़र शुरू किया, तकरीबन 3 दहाके इन्होंने सरपंची दे विच निभाए है, तो हुण तक इन्हां दा परिवार है जिहड़ा वह चोणां दे विच जित आ रहा लगातार। लोधी नगर साहब सर, बादल परिवार ने सर सरपंची तो शुरुआत की सी, तुसीं वी सरपंची तो शुरुआत की। लोधी नगर साहब बादल परिवार की अगवाई दे विच श्रोमणी अकाली दल आपदे आप नूं सेफ महसूस कर रहा सर? बिल्कुल 100% सेफ महसूस कर रहा है जी। और तुसीं वेखदे जे सन 14 ते बाद जदों अपनी सरकार रिपीट कीती आ 12 दे विच दुबारा फिर 7 च पहलों असीं एमएलए बणे सी, और उदों सरदार सुखबीर सिंह बादल दी योग अगवाई दे नाल उहनां दी जिहड़ी विजन सी, जिहड़ी उहनां दी प्लानिंग सी, उहदे नाल साडी सरकार जिहड़ी आ फिर रिपीट हुई सी। और हालात चलो कई बार अप्स एंड डाउन, कुछ ना कुछ जदों मैनेजमेंट जदों सरकारां चलाई दियां ने, क्योंकि सरकार एक बंदे ने नहीं चलाउणी हुंदी, बड़ा वड्डा तंत्र आ, उहदे किते ना किते कोई गल जिहड़ी आ उह सामणे आउंदी आ ते उहदा खमियाजा फिर सारिआं नूं भुगतना पै जांदा। और एक गल बड़ी दुरुस्त आ तुहाडे सामने, डेमोक्रेट जिहड़े ने उन्होंने अपना भी जोर ला के वेख लिया, टकसालिया ने भी अपना जोर ला के वेख लिया, कई उसलवट भन भन के तुहाडे सामने जिहड़े ने हुण इसे नतीजे ते पुजे ने कि इस वेले जो अगवाई सरदार सुखबीर सिंह जी बादल दे रहे ने, सरदार प्रकाश सिंह बादल दे दिशा निर्देश उन्हां दी सलाह दे नाल और जिस तरीके दे नाल ओह लीड कर रहे ने, जिन्ना प्रैशर कांग्रेस गौरमेंट बन दे उत्ते अकाली दल नूं डैमेज करन वास्ते जोर लाया गया, ओह तुहाडे सामने। लोधी नगर साहब तुसीं टकसालियां जिक्र कर लिया, मैं टकसालियां वाले सवाल ते आ रहा सी सर। सर उन्होंने जदों ये बेअदबी वाला सारा ये एपीसोड हुंदा है उदों भी उन्होंने बड़ा अंदर खाते कहते सी विरोध जताया सीगा, ते जदों अलग हुंदे आ उदों बाद भी लगातार वह श्रोमणी कमेटी ते बेअदबी वाले मामले ते सवाल चुकते पे आ तुहाडे इलाके दे, तुहानूं पता सब कुछ लोधी नगर साहब। सर वह बेअदबी वाले मुद्दे तो अकाली दल आपदे आप नूं किवें उभारेगा सर? सवाल तो यह है लोधी नगर साहब। दरअसल ये आ जी के जिथों तक विच बह के ये गल करन दी गल आ, तुसीं कहिंदे जे उह वी इह कहिंदे ने कि असीं उत्थे बह के गल करदे रहे, बह के गल करन दा उदों वी ते ओपनली प्रैस विच जा के मीडिया दे कोल जा के ये सारियां गल्लां जिहड़ियां ने लियाउणियां चाहीदियां सी। और जिथे किते वी जदों आपां इक सांझे टीम दे तौर ते सरकार चला रहे हां, उस जे चंगा हुंदा ते सारी टीम नूं उहदा क्रैडिट जांदा आ, जे किसी किस्म की कोई गल ढिली रह जाती है जो कोई ऐसो जहा स्टैप सामने आ जाता तो जिम्मेवारी भी सारे ते है। ये नहीं गल भी जेकर कोई साढ़े अगेंस्ट गल चली गई है तो वो आप कला प्रधान के उत्ते जिम्मेवारी पा दीए, जे कोई साड़ी चंगी गल है तो उन्होंने असी अपने खाते में पाने की कोशिश करिए। सारिया गल् आपस में जाति एलर्जी दियां होंदिया ने, आपस में ईरखा एक दूजे नाल हो जाती है। वड्डे बादल साहब होना तो बाद जिहड़ियां टीमां ने इन्हां दे मन च सी वी असी बड़े सीनियर आ, हुण सुखबीर सिंह बादल साडे तो जूनियर आ, असीं इहदी कमांड क्यों जिहड़ी आ आपां मन्नीए, इह कई गल्लां अंदर खाते मन दे विच हुंदियां ने, जिहड़ा बंदा उहनूं अपने ढंग दे नाल यार करन दी कोशिश करदा, क्योंकि स्पष्टवादी पॉलिटिक्स दे विच होणा अजकल बड़ा औखा हो गया आ। और गल इह ऐसी नहींगी, हुण वी बाद च तुहाडे सामने सर रतन सिंह दा लड़का उसे वेले वापस आ गया कि इह जिहड़ी गल आ इह वारा नहीं खांदी, लोकां ने बिल्कुल इस गल नूं झल्लिया नहीं कि इह जेकर लीड कर सकदी आ ते फैमिली कर सकदी आ, दूजा बंदा जे कहे भी मैं इहनूं लीड करना ते औखी जिहड़ी गल है। तुसीं इह जिवें वड्डे बादल इह गल कहिंदे हुंदे आ कि मां पार्टी आ, जदों पार्टी तों वक्ख हुंदे आ ते फिर बंदा कुछ नहीं बंदे दा। लोधी नगर साहब तुसीं वी इस नूं मंनदे हो? वेखो जी मैं इस गल नूं मंनदा आ, बड़ी औखी गल आ पार्टी छड्ड के किसे बने चलना जिहड़ा ना उहदे विच बंदे नूं लोक अडाप्ट नहीं करदे। लोधी नगर साहब तुसीं कुछ फिल्मां भी कीतियां होईयां, शहीद उधम सिंह, गोरी दियां झांजरां, ते इक तुसीं आर एस वी पी कीतियां रोंदे सारे विआह पिछों। मेरा सवाल यह है कि पार्टी पिछों पार्टी छड्डण पिछों भी बंदा रोंदा जी? ये बिल्कुल रोंदा जी, जदों फिर लोग मूँह नहीं लाउंदे, फिर जदों बंदा पार्टी छड्ड के इस तरीके दे नाल वेखदा आ कि जिहड़ी मेरी बल्ले बल्ले सी, जिहड़ा लोग मेरी आवाज़ मारिया आउंदे सी,
लोग फिर पिछे हट जाते हैं और तुम वेखते ही सारे जने साढ़े हूं जथेदार सेवा सिंह सेखवा होनी है बादल साहब मुख्यमंत्री होंगे 16-17 दिन इन्हों के घर रह के जाते रहे और हरियाणा ही बह के जता के उन्होंने कैबिनेट मंत्री बना देंदे रहे जे दूसरी बार हार गया तो फिर हरे नूं एक चेयरमैन बना के कैबिनेट रैंक देता यह गल्लां पार्टी के नाल ही होंदियां ने हुण उस तों पिछों कंधां ना वजदे फिरदे तुहाडे सामने कोई हाल हवाल नहीं रहिंदा वह हलका जिहड़ा आ बटाले दे विच पैंदा आ पिंड उहनां दा सेखवां जिहड़ा वह पिंड दे विच मेरा ख्याल आ कि जो इलेक्शन लड़ते 200-250 वोट से जितते थे जो मैं इलेक्शन लड़ी आई उत्थे 800 के 1200 के उत्ते जितते रहे इहदा बड़ा फर्क पैंदा जी पार्टी पार्टी होंदी है। लोधीनगल साहब जो तुम हम पिछलियाँ चोणा जितिया तो भी फर्क कुछ ज़्यादा नहीं रहा जित दे लोधीनगल साहब घरों मार पैंदी है हमेशा हमेशा सवाल ये रखा जाता है सेखड़ी परिवार को भी सर घरों मार पई उन्ने क मार्जना तुम जितते हो लोधीनगल साहब जो मैं पूरी कैलकुलेशन करा तो लोधीनगल साहब इदा तो नहीं होगा कि जे थानू टिकट ना मिली तुहाडे मन मुताबक तो तुम अंदर खाते एक दूजे को मार मारोगे दरअसल रिश्तेदार जी भी ये गल्लां जिहड़ियां ने ना तुसीं पार्टी दे विच जदों बंदे हरदे ने ना वह दूजे तो एलीगेशन जरूर लाउंदे ने पर जिथों तक मेरा उत्थे जित दा मसला आया जदों बीजेपी ते अकाली दल दा अलायंस सी ना उदों भी सानी साहब नासियां दे उत्ते जां 382 दे उत्ते जितते रहे आ उह पार्ट उहदा क्योंकि तीन हिस्से शहर दीआं वोटां ने जी और चौथा हिस्सा पिंडां दीआं वोटां ने चार बूथ चार राउंड शहर दे ने ते नौ जिहड़े ने उह हैगे ने साढ़े नौ जिहड़े ने उह बटाले दे ने और बटाले दे विच तुहानूं पता जिस तरह की सोच है लोगों की मैं उहदे बारे डिटेल च नहीं जाना चाहुंदा बट मैं उत्थे लोकल बैठ के लोगों के नाल अपनी अटैचमेंट बना के मैं समझना आया कि गुरु महाराज की बड़ी कृपा सी और मेरी पार्टी का मेरे से आशीर्वाद से मैं उन्होंने जी डिवेलपमेंट वास्ते गल दी मेरे उत्थे सब तो वड्डा यह कारण बनया कि जदों मेरे 12 तो बाद म्युनिसिपैलिटी की चोण हुई आ उदों मैं 35 सीटा के 18 सीटा पर कब्जा कर गया जिहड़ा कि 3-4 ही अकाली दल के उत्थे कौंसलर साडे बंदे सी और 18 सीटा पर जदों साडा कब्जा हो गया असीं प्रधान बनाउण वास्ते कमेटी नूं बंदे तोड़ दिते ते हालात ये बने भी एक साडा जिहड़ा कौंसलर सी उहनूं इह कालो साहब दा फरजंद जिहड़ा चुक के लै गया उहनां रल के उहनां दे नाल बीजेपी के कांग्रेस नाल रल के और बीजेपी के कांग्रेस दोनों ने इकट्ठिया होकर कमेटी बनाई ये सारे हिंदुस्तान के इतिहासिक गल आ कि पहला बटाला म्यूनसिपैलिटी सी जिहड़ी कांग्रेस ते अकाली दल ने इकट्ठिया अपना कांग्रेस ने ते बीजेपी ने इकट्ठिया होकर बनाई और वह डिवेलपमेंट क्योंकि उत्थे बटाले दे विच मैनूं करन दा मौका नहीं मिलिया क्योंकि कमेटी जिहड़ी उहनां दे हत्थां च चली गई और पैसा खुरद-बुरद होया करप्शन के केस भी तुहाडे सामने अज उत्थे दर्ज होए ने विजिलेंस वालों उहदे करके बटाले दे विचों जिहड़ा सी मैनूं वोटां दे विच सफर करना पिया ते पिंडां दे विचों जिहड़ा 9,500 वोट बटाले शहर दे विचों मैं डाउन जा रहा सी पहले 9 राउंडां दे विच 4 राउंडां विच ला के मैं 485 वोटां दे उत्ते उत्थे जित हासिल की बाबा जी दी कृपा नाल। लोधीनगल साहब खेम करन विच वी पार्टी लई दिक्कत है ते हुण बटाले विच तुसीं दिक्कतां खड़ियां करतीआं लोधीनगल साहब दादा से कोई दिक्कतां खड़ियां नहीं करदा जी कोई हलका नहीं साडे श्री हरगोबिंदपुर ते 4-5 कैंडीडेट इस वेले टिकट के खासगार ने इस तरह ही डेरे दे विच 4-5 जिहड़े ने उत्थे ने इसे तरह ही जिहड़ा फतेहगढ़ चूड़िया आ इत्थे भी असीं 2-3 जणे हैगे आ क्योंकि आपो अपनी खाश हुंदी आ अपनी अपनी पेशकारी जी कादियां दे विच 5 जणे इस वेले खासगार ने यह एक पार्टी दी लोकां दे विच जो इस वेले कशिश है उहदा नतीजा ज्यादा कैंडीडेट उदों ने जदों ये मन में हुंदा भी अजकल पार्टी की बल्ले बल्ले हैगी आ ते पार्टी दे विच टिकट मिल जाए तो साडा जितना सौखा आ एक बड़ी वड्डी निशानी हुंदी आ जी जे नहीं तो उतना तो पार्टी नूं कैंडीडेट लभदा नहीं। लोधीनगल साहब तुम ये गल बड़े डिप्लोमैटिक तरीके पेश किया मैं एक होर सवाल लैना फिर मैं ब्रेक लैनी है। लोधीनगल साहब तुहाडे पार्टी प्रधान ते तुहाडे पार्टी दे लीडर भी ये प्रोग्राम देख रहे लोधीनगल साहब पार्टी प्रधान ने सद लिया तुहानूं जां सद्दण गए हजे नहीं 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 पार्टी प्रधान तो वेखो जी हुण कोविड दे विचों फ्री होके आए ने मेरा ख्याल उन्हां अमृतसर आना आ और जिदन हुक्म करनगे ना भी उह सद्दणगे ते असीं आप भी जावांगे कल भी मेरी उन्हां नाल गल टैलीफोन दे उत्ते होई सी राजी खुशी पुछी सी और मिलते रहिंदे अक्सर टैलीफोन दे उत्ते टिकट दी गल तां नहीं होई राजी खुशी पुछी सी टिकट दी वी गल कर ली नाल नहीं नहीं टिकट दी गल नहीं कीती क्योंकि टिकट बारे कोई फिक्र नहीं गा जी उन्हां नूं आप फिक्र आ लोधीनगल दे बारे चंगी तरह जानदे ने जेकर लोधीनगल नूं सीटां मुक जाण दे बाद वी उन्हां नवीं सीट लै के दित्ती आ ते मैं उहनूं मैनूं पूर्ण भरोसा उन्हां दे उत्ते
ਕਿ ਉਹ ਜੋ ਫੈਸਲਾ ਕਰਨਗੇ ਪਾਰਟੀ ਵਾਸਤੇ ਕਰਨਾ, ਉਹਨਾਂ ਨੇ ਮੁੱਖ ਮੰਤਰੀ ਬਣਨਾ, ਉਹਨਾਂ ਨੂੰ ਵੀ ਪਤਾ ਐਮਐਲਏ ਬਣਾਵਾਂਗੇ ਤੇ ਤਦੇ ਸਰਕਾਰ ਬਣਨੀ ਹੈ। ਚਲੋ ਤੁਸੀਂ ਉਹਨਾਂ ਨੂੰ ਮੁੱਖ ਮੰਤਰੀ ਦੇ ਵਜੋਂ ਪੇਸ਼ ਵੀ ਕਰਤਾ। ਚਲੋ ਇੱਕ ਛੋਟਾ ਬ੍ਰੇਕ ਲੈਂਦੇ ਆ, ਬ੍ਰੇਕ ਤੋਂ ਵਾਪਸ ਹੁਣੇ ਲੋਧੀ ਨਗਰ ਸਾਹਿਬ ਅਕਾਲੀ ਦਲ ਅੱਗੇ ਅੜਿੱਕੇ ਕਿਹੜੇ ਕਿਹੜੇ ਹੈਗੇ ਅਸੀਂ ਉਸ ਦੀ ਚਰਚਾ ਕਰ ਰਹੇ। ਲਖਵੀਰ ਸਿੰਘ ਲੋਧੀ ਨਗਰ ਸਾਡਾ ਮੌਜੂਦ ਹੈਗੇ ਆ, ਬੜੇ ਸਾਰੇ ਸਵਾਲ ਅਕਾਲੀਆਂ ਦੇ ਅੱਗੇ ਤੇ ਅਕਾਲੀਆਂ ਨੂੰ ਇਹਨਾਂ ਸਵਾਲਾਂ ਦੇ ਜਵਾਬ ਦੇਣ ਲਈ ਕਿਹੜਾ ਪਲੇਟਫਾਰਮ ਤਿਆਰ ਕਰਨਾ ਪੈਣਾ, ਕਿਹੜਾ ਮੰਚ ਤਿਆਰ ਕਰਨਾ ਪੈਣਾ, ਕਿਉਂਕਿ ਕਿਸਾਨ ਆ ਜਿਹੜੇ ਉਹ ਲਗਾਤਾਰ ਅਕਾਲੀ ਦਲ ਦੇ ਉੱਤੇ ਸਵਾਲ ਖੜੇ ਕਰਦੇ ਪਏ ਆ। ਵਾਪਸ ਆ ਰਹੇ एक और फिर थोड़ा स्वागत करते हैं अकालिया के अड़के की है लखवीर सिंह लोधी नगर विधायक साडा मौजूद है कि लोधी नगर साहब जी सर सर तुसी माझे नूं डिसाइडिंग फैक्टर मानते हो क्योंकि मालवे सब तो ज़्यादा सीटा है तो माझा अकाली दल लई कितना महत्वपूर्ण है सर लोधी नगर साहब माझा बहुत महत्वपूर्ण है जी एक तो माझे दे विच अकाली दल दा जिहड़ा लोकां दे विच अकाली दल नाल अटैचमेंट ज़्यादा आ और ये जी माझा जो फैक्टर है उन्होंने पार्टी भी मन के चलती है कि माझे दे विच पर ठीक है इस वे माझे दे विच सीटां दी एडजस्टमेंट ठीक करने वास्ते पार्टी की बड़ी वड्डी सिरदर्दी है और सानू पता वह सियाने ने उन्हां नूं पुराना तजर्बा आ हर आदमी का हर कैंडीडेट का वड्डे बादल साहब होना उस्ताद सुखबीर सिंह होना इन्हों सारे पता आ और माझा जिहड़ा आ चंगा रिजल्ट देवेगा श्रोमणी अकाली दल। ठीक है एक दो कॉल्स भी ले लिए लोधी नगर साहब। हाँ जी सत श्री अकाल जी कौन बोल रहे जी कितों बोल रहे जी सत श्री अकाल जी केवी सिंह जी मैं डॉक्टर बाजवा शिकागो तो बोल रहा जी। हाँ जी हाँ जी स्वागत है जी डॉक्टर बाजवा तुसी अपना सवाल रख सकते हो सर। हाँ जी मेरे दो निके निके सवाल हैं। हाँ जी हाँ जी अकालिया दे नाल ते हाँ जी अपने लोधी नगर साहब नाल जुड़े हैं। हाँ जी जिवें पिछली बार अकाली दल दी बड़ी वड्डी हार हुई ओदों बाद पार्टी च बहुत डिफेक्शन हो गई तो हुण जिवें ये सोच रहे हैं कुछ सिटिंग एम एल ए होर भी सोचते होणगे वी हल्का बदल लीए इहदे नाल मैनू तो यह लगता है कि अकाली दल की फ्यूचर वास्ते भी एक वीकनेस जाहर हो रही है और ये इन्हों का की विचार है। सैकंड सवाल यह है ये जिते एक हल्के तो है पर हुण अपना वजूद किसी होर हल्के च मजबूत करने की कोशिश कर रहे और अपना दावा जता रहे ये तो मौजूदा हल्के के वोटर नाल एक बहुत बेइंसाफी है जितों ये जित के आए हैं फिर इन्हों का उत्ते ध्यान है नहीं सो इन्हां दे वास्ते भी इन्हों का की विचार है। थैंक यू ठीक है सर तुहाडे सवाल लई। लोधी नगर साहब डॉक्टर बाजवा के सवाल तुसीं समझ लिया दोनों सवाल है सर सोखे सोखे है। हाँ जी डॉक्टर बाजवा साहब होने मेरा ख्याल है शिकागो रिंदे ने चलो बड़ी अच्छी गल है बट इन्हों ये नहीं पता भी हलका मैं बदलिया नहीं मैनू हलका बदल के उत्थे कल्या सी ते चलो बाबे नानक की कृपा दे नाल मैं इस वारी उत्थों एमएलए बन गया तो हलका तो मेरा बेसिकली ये आ फतेहगढ़ टूड़िया जिथे मेरा पिंड आ जिथे मेरा जिहड़ा मेरा असली हलका सी जिहदे विचों 70% पिंड जिहड़े ने नवे फतेहगढ़ टूड़िया दे विच बने सी नवे फतेहगढ़ टूड़िया लंबी तो सारा फैमिली लड़ते रहे वह भी जलालाबाद तो आके सामने दो वार बने ने सरदार नत्था सिंह दालम पांच वार श्री हरगोबिंदपुर तो बने पिंड उन्होंने कादिया हल्के पा जो पुराना ना कादिया ਉਹਨਾਂ ਦੀ ਵੀ ਕੋਸ਼ਿਸ਼ ਹਰ ਵਾਰ ਹੁੰਦੀ ਸੀ ਕਿ ਮੈਂ ਆਪਣੇ ਹੋਮ ਜਿਹੜੀ ਕਾਂਸਟੀਚੁਐਂਸੀ ਆ ਉਹਦੇ ਵਿੱਚ ਚਲੇ ਜਾਵਾਂ ਮੇਰੇ ਜਿਹੜੇ ਹਲਕੇ ਦੇ ਲੋਕ ਨੇ ਉਹ ਮੇਰੇ ਨਾਲ ਨੇ ਜੇਕਰ ਫਤਿਹਗੜ੍ਹ ਚੂੜੀਆਂ ਹਲਕਾ ਅਜੇ ਤੱਕ ਸਟਿਲ ਮੇਰੀ ਡਿਮਾਂਡ ਕਰ ਰਿਹਾ ਆ ਤੇ ਉਹ ਇਸੇ ਕਰਕੇ ਕਰ ਰਿਹਾ ਕਿ ਮੈਂ ਮੈਜੋਰਿਟੀ ਆਫ ਪੀਪਲ ਜਿਹੜੇ ਨੇ ਉਹ ਫਤਿਹਗੜ੍ਹ ਚੂੜੀਆਂ ਦੇ ਲੋਧੀ ਨੰਗਲ ਦੀ ਡਿਮਾਂਡ ਕਰਦੇ ਨੇ ਬਾਕੀ ਪਾਰਟੀ ਨੇ ਵੇਖਣਾ ਆ ਕਿ ਕਿਹੜਾ ਬੰਦਾ ਸਾਡਾ ਕਿੱਥੇ ਜਿੱਤਦਾ ਆ ਔਰ ਬੜੀ ਬੜੀ ਦੂਰ ਜਾ ਕੇ ਬਾਦਲ ਸਾਹਿਬ ਹੁਣੀ ਕਿਲ੍ਹਾ ਰਾਜਪੁਰ ਤੋਂ ਆ ਕੇ ਇਲੈਕਸ਼ਨ ਲੜੇ ਸੀ ਔਰ ਤੁਹਾਡੇ ਸਾਹਮਣੇ ਸੰਨੀ ਦਿਓਲ ਹੁਣੀ ਆਣ ਕੇ ਬੰਬੇ ਰਹਿੰਦੇ ਨੇ ਇੱਥੋਂ ਖੰਨਾ ਜੀ ਹੁਣੀ ਇੱਥੋਂ ਲੜਦੇ ਰਹੇ ਇਹਦੇ ਹਲਕੇ ਬਦਲਣ ਦੀ ਜਾਂ ਦੂਜੀ ਚੀਜ਼ ਦੀ ਗੱਲ ਕੋਈ ਨਹੀਂ ਹੁੰਦੀ ਗੱਲ ਤੇ ਵੇਖਣਾ ਆ ਕਿ ਕੈਂਡੀਡੇਟ ਦੀ ਡਿਮਾਂਡ ਕਿੱਥੇ ਜ਼ਿਆਦਾ ਆ ਤੇ ਕਿੱਥੋਂ ਉਹ ਸੀਟ ਵਿਨ ਕਰ ਸਕਦਾ ਹੈ ਬਾਕੀ ਆਪੋ ਆਪਣੀ ਡਿਮਾਂਡ ਰੱਖਣੀ ਹਰ ਇੱਕ ਦਾ ਹੱਕ ਬਣਦਾ ਹੈ ਹੁਣ ਜਦੋਂ ਇੱਕ ਇੱਕ ਹਲਕੇ 'ਚ ਤੁਹਾਡੇ ਸਾਹਮਣੇ ਚਾਰ ਚਾਰ ਰੱਖ ਰਹੇ ਨੇ ਤੇ ਮੈਂ ਤੇ ਆਪਣੇ ਹਲਕੇ 'ਚ ਆਪਣਾ ਹੋਮ ਕਾਂਸਟੀਚੁਐਂਸੀ ਦੀ ਗੱਲ ਕਰਦਾ ਜਿੱਥੋਂ ਮੈਨੂੰ ਡਿਸਲੋਕੇਟ ਕੀਤਾ ਗਿਆ ਆ ਮੈਂ ਤੇ ਆਪਣੀ ਡਿਸਲੋਕੇਸ਼ਨ ਨੂੰ ਠੀਕ ਕਰਨ ਵਾਸਤੇ ਪਾਰਟੀ ਕੋਲ ਆਪਣਾ ਮਤਾਲਬਾ ਰੱਖਿਆ। ਲੋਧੀ ਨਗਰ ਸਾਹਿਬ ਜਦੋਂ ਤੁਹਾਡੀ ਇਹ ਜਗ੍ਹਾ ਬਦਲੀ ਸੀ ਜਿਹੜੀ ਤੁਸੀਂ ਕਹਿ ਰਹੇ ਹੋ ਉਦੋਂ ਤੁਸੀਂ ਪਾਰਟੀ ਨੂੰ ਕਿਹਾ ਸੀ ਕਿ ਮੈਂ ਵਾਪਸ ਉੱਥੇ ਜਾਣਾ ਫਤਿਹਗੜ੍ਹ ਚੂੜੀਆਂ ਆਪਦੇ ਹਲਕੇ ਜਾਊਂਗਾ ਵਾਪਸ। ਮੈਂ ਉਦੋਂ ਵੀ ਡਿਮਾਂਡ ਇਹ ਸੀ ਕਿ ਮੇਰਾ ਹਲਕਾ ਫਤਿਹਗੜ੍ਹ ਚੂੜੀਆਂ ਬੰਦਾ ਹੈ ਮੈਨੂੰ ਦਿੱਤਾ ਜਾਵੇ ਪਰ ਕਿਉਂਕਿ ਦਰਸਲਿਆ ਵੀ ਇਹ ਪੁਰਾਣੇ ਸੀਨੀਅਰ ਬੰਦੇ ਸੀ ਤੇ ਵੱਡੇ ਬਾਦਲ ਸਾਹਿਬ ਹੁਣਾਂ ਦੇ ਨੇੜੇ ਸੀ ਤੇ ਇਹਨਾਂ ਨੇ
अपने प्रेशर दे नाल उदों इस तरीके नाल और ये गल अज मन्निया जांदा वी जेकर ਇਹ ਜਾ ਸੁਚਾ ਸਿੰਘ ਲਗਾ ਨੂੰ ਉਦੋਂ ਕਾਦੀਆਂ ਹਰਕਤ ਨਵਾਂ ਜਿਹੜਾ ਬਣਿਆ ਸੀ ਨਾ ਉੱਥੇ ਰੱਖਦੇ ਇਹਨਾਂ ਨੂੰ ਡੇਰਾ ਬਾਬਾ ਨਾਨਕ ਰੱਖਦੇ ਔਰ ਇਹ ਵੀ ਜਿੱਤਦੇ ਰਹਿੰਦੇ ਪੰਜਾਂ ਇਲੈਕਸ਼ਨਾਂ ਦੇ ਵਿੱਚੋਂ ਕੋਈ ਦੋ ਜਿੱਤ ਜਾਂਦੇ ਤਿੰਨ ਹਾਰ ਜਾਂਦੇ ਤਿੰਨ ਜਿੱਤ ਜਾਂਦੇ ਦੋ ਹਾਰ ਜਾਂਦੇ ਇਸ ਤਰੀਕੇ ਨਾਲ ਗੱਲ ਬਣਦੀ ਰਹਿਣੀ ਸੀ ਔਰ ਡੇਰਾ ਬਾਬਾ ਨਾਨਕ ਫਤਿਹਗੜ੍ਹ ਪੁਰਾਣੇ ਦੇ ਵਿੱਚੋਂ ਹੀ ਕਾਲੋ ਸਾਹਿਬ ਨੇ ਦੋ ਵਾਰਾਂ ਇਹ ਇਲੈਕਸ਼ਨ ਜਿੱਤੀ ਆ ਤੇ ਮਿਨਿਸਟਰ ਬਣੇ ਤੇ ਸਪੀਕਰ ਬਣੇ ਨੇ ਅੱਜ ਵੀ ਉੱਥੇ ਲੋਕ ਉਹਨਾਂ ਦੀ ਡਿਮਾਂਡ ਕਰਦੇ ਡੇਰਾ ਬਾਬਾ ਨਾਨਕ ਦੇ ਵਿੱਚ ਕਾਲੋ ਸਾਹਿਬ ਕਹਿੰਦੇ ਵੀ ਤੁਸੀਂ ਆਪਣੇ ਹਲਕੇ 'ਚ ਆਓ ਲੋਧੀ ਨਗਰ ਸਾਹਿਬ ਥੋੜਾ ਜਿਹਾ ਆਪਾਂ ਲੋਕਾਂ ਦੀ ਗੱਲ ਵੀ ਕਰ ਲਈਏ ਸਰ ਬਟਾਲਾ ਹਲਕੇ ਦੇ ਵਿੱਚ ਤੁਸੀਂ ਵਿਧਾਇਕ ਰਹਿੰਦੇ ਬਟਾਲਾ ਦੇ ਲੋਕਾਂ ਨਾਲ ਬਟਾਲੇ ਦੇ ਹਲਕੇ ਦੇ ਲਈ ਕੋਈ ਇਨਸਾਫ ਕਰ ਸਕੇ ਹੋ ਸਰ ਮੈਂ ਵਿਕਾਸ ਦੀ ਗੱਲ ਕਰ ਰਿਹਾ ਲੋਧੀ ਨਗਰ ਸਾਹਿਬ ਮੇਰੇ ਕੋਲ ਹਮੇਸ਼ਾ ਖਬਰਾਂ ਆਉਂਦੀਆਂ ਤੁਹਾਡੇ ਗਾਂਧੀ ਕੈਂਪ ਦੀਆਂ ਉੱਥੇ ਕੀ ਕੁਝ ਹੁੰਦਾ ਕਿਸ ਤਰੀਕੇ ਨਾਲ ਲੋਕ ਬੁਨਿਆਦੀ ਸਹੂਲਤਾਂ ਤੋਂ ਹੀ ਵਾਂਝੇ ਆ ਦਰਅਸਲ ਇਸ ਦਾ ਜੀ ਤੁਸੀਂ ਤੇ ਕਿਵੇਂ ਜੀ ਜਾਣਦੇ ਜੇ ਮੈਂ ਪਹਿਲਾ ਵਿਧਾਇਕ ਹਾਂ ਉੱਥੇ ਜਿੰਨੇ 12 ਚ ਹਾਰਨ ਤੋਂ ਬਾਅਦ ਵੀ ਗਾਂਧੀ ਕੈਂਪ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਿਹੜਾ 60 ਸਾਲਾਂ ਚ ਨਹੀਂ ਸੀ ਹੋਇਆ ਔਰ ਉਹ ਸਟੈਂਡ ਲਿਆ ਉਸ ਫੈਮਿਲੀ ਦੇ ਖਿਲਾਫ ਪੂਰੇ ਤਰੀਕੇ ਦੇ ਨਾਲ ਸਖਤੀ ਕੀਤੀ ਔਰ ਉੱਥੇ ਨਸ਼ਾ ਜਿਹੜਾ ਬੰਦ ਕਰਾਇਆ ਜਿੱਥੋਂ ਤੱਕ ਡਿਵੈਲਪਮੈਂਟ ਦੀ ਗੱਲ ਆ ਅੱਜ ਜਿਹੜੀ ਬਟਾਲੇ 'ਚ ਡਿਵੈਲਪਮੈਂਟ ਹੋ ਰਹੀ ਆ ਉਹ ਸਾਰੀ ਦੀ ਸਾਰੀ ਸਾਡੀ ਪਿਛਲੀ ਗੌਰਮੈਂਟ ਦੇ ਦਿੱਤੇ ਪੈਸਿਆਂ ਦੀ ਹੋ ਰਹੀ ਆ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਇਹ ਜਿਹੜੀਆਂ ਸਾਰੀਆਂ ਪ੍ਰਪੋਜ਼ਲਾਂ ਨੇ ਹਥਰੀ ਦੀ ਜਿਹੜੀ ਹੈਗੀ ਆ ਦੋਨਾਂ ਸਾਡਾਂ ਦੇ ਰੋਡ ਬਣਾਉਣੇ ਉੱਥੇ ਔਰਨਾਮੈਂਟਲ ਟ੍ਰੀ ਲਾਉਣੇ ਇਹ ਜਿਹੜਾ ਬ੍ਰਿਜ ਜਿਹੜਾ ਹੁਣ ਇੱਕ ਬਣਾਇਆ ਜਿਹਦੇ ਉੱਤੇ ਪਹਿਲਾਂ ਮੈਂ ਟੈਂਪਰੇਰੀ ਬ੍ਰਿਜ ਬਣਾਇਆ ਸੀ ਉਹ ਬਣਾਇਆ ਵਿਚਲੇ ਦੋਨੇ ਪੁਲਾਂ ਨੂੰ ਨਵਾਂ ਰੂਪ ਦੇਣਾ ਸ਼ਹਿਰ ਦੇ ਵਿੱਚ ਜਿਹੜੀ ਆ ਮੇਨ ਰੋਡ ਜਿਹੜੀ ਆ ਉਹਨੂੰ ਠੀਕ ਕਰਨਾ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਮੇਰੇ ਵੱਲੋਂ ਪ੍ਰਪੋਜ਼ਲ ਤੇ ਦਿੱਤੇ ਪੈਸਿਆਂ ਦੀਆਂ ਹੀ ਨੇ ਔਰ ਬਾਹਰਲਾ ਬਾਈਪਾਸ ਜਿਹੜਾ ਆ ਉਹ ਬਣਾ ਕੇ ਦਿੱਤਾ ਇਹ ਇਹ ਠੀਕ ਆ ਵੀ ਕੁਛ ਪੈਸਾ ਮਿਊਨਸਪੈਲਿਟੀ ਜਿਹੜੀ ਆ ਉਦੋਂ ਬੀਜੇਪੀ ਤੇ ਕਾਂਗਰਸ ਦੀ ਸਾਂਝੀ ਸੀ ਉਹ ਪੈਸਾ ਜਿਹੜਾ ਖੁਰਦ ਬੁਰਦ ਹੋਇਆ ਬਟ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਇਹ 550ਵੇਂ ਪੁਰਬ ਦੇ ਉੱਤੇ ਪੈਸਾ ਆਇਆ ਸੀ ਉਸ ਪੈਸੇ ਦੀ ਯੂਟੀਲਾਈਜੇਸ਼ਨ ਹੋਈ ਆ ਸਾਰ ਸਾਡੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਣੀ ਬਟਾਲੇ ਕੈਬਨਿਟ ਮੀਟਿੰਗ ਕਰਕੇ ਗਏ ਸੀ ਔਰ ਬਟਾਲਾ ਟੂ ਰਈਆ ਰੋਡ ਜਿਹੜੀ ਆ 700 ਕਰੋੜ ਰੁਪਈਆ ਲਾ ਕੇ ਉਸਨੂੰ 4 ਲਾਈਨ ਬਣਾਉਣ ਦੀ ਪ੍ਰਪੋਜ਼ਲ ਬਣਾਈ ਸੀ ਜਿਹੜਾ ਮੁੜ ਕੇ ਕੁਐਸਚਨ ਮੈਂ ਅਸੈਂਬਲੀ 'ਚ ਕੀਤਾ ਤੇ ਮੈਨੂੰ ਕਿਹਾ ਗਿਆ ਵੀ ਅਸੀਂ 4 ਲਾਈਨ ਨਹੀਂ ਅਸੀਂ ਵਾਈਡਰਿੰਗ ਕਰਨੀ ਹੈ ਔਰ ਮੈਂ ਉਹਨਾਂ ਨੂੰ ਪੁੱਛਿਆ ਵੀ ਵਾਈਡਰਿੰਗ ਤੇ 700 ਕਰੋੜ ਰੁਪਈਆ ਕਿਵੇਂ ਲੱਗਣਾ ਬਾਬੇ ਬਗਾਲੇ ਤੱਕ ਦਰੀਏ ਤੋਂ ਅੱਗੇ ਵਾਈਡਰਿੰਗ ਹੋਈ ਆ ਅੱਗੇ ਸਠਿਆਲੇ ਬਟਾਲੇ ਕਾਲਜ ਤੱਕ ਹੋਈ ਆ ਜਿਹੜਾ ਵਿੱਚ ਸ਼ਹਿਰ ਮਹਿਤਾ ਪੈਂਦਾ ਟਾਊਨ ਉਹਦੇ ਵਿੱਚ ਸਾਰੀ ਵਾਈਡਰਿੰਗ ਹੋਈ ਆ ਔਰ ਇੱਥੋਂ ਅਚਲੇਸ਼ਵਰ ਧਾਮ ਤੁਸੀਂ ਜਾਣਦੇ ਜੇ ਜਿਹੜਾ ਬਹੁਤ ਪਵਿੱਤਰ ਸਥਾਨ ਆ ਜਿੱਥੇ ਗੁਰੂ ਨਾਨਕ ਦੇਵ ਜੀ ਦੀ ਗੋਸ਼ਟੀ ਹੋਈ ਆ ਉੱਥੋਂ ਤੱਕ 3 ਕਰੋੜ ਰੁਪਈਆ ਲਾ ਕੇ ਅਸੀਂ ਵਾਈਡਰਿੰਗ ਕੀਤੀ ਆ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਪੈਸੇ ਸਾਰੇ ਦੇ ਸਾਰੇ ਪਿਛਲੀ ਸਰਕਾਰ ਦੇ ਆ ਹੁਣ ਮੈਂ ਡਿਮਾਂਡ ਕੀਤੀ 100 ਕਰੋੜ ਰੁਪਈਏ ਦੀ 25 ਕਰੋੜ ਰੁਪਈਆ ਇਸ ਤੋਂ ਪਿਛਲੇ ਸ਼ਾਸਨ ਚ ਫਾਈਨੈਂਸ ਮਿਨਿਸਟਰ ਨੇ ਸਾਨੂੰ ਦਿੱਤਾ ਔਰ ਇਹ ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ ਆ ਇਹ ਸਿਰਫ ਗੱਲ ਇਹ ਆ ਵੀ ਹੁਣ ਸਰਕਾਰ ਉਹਨਾਂ ਦੀ ਬਣ ਗਈ ਪੈਸੇ ਜਿਹੜੇ ਨੇ ਉਹ ਸਾਡੀ ਸਰਕਾਰ ਦੇ ਨੇ ਪ੍ਰਪੋਜ਼ਲਾਂ ਸਾਡੀ ਸਰਕਾਰ ਦੀਆਂ ਨੇ ਉਹਦਾ ਉਹ ਬੈਨੀਫਿਟ ਲੈ ਰਿਹਾ ਠੀਕ ਹੈ ਲੋਧੀ ਨਗਰ ਸਾਹਿਬ ਇਹ ਫੈਸਲਾ ਉੱਥੋਂ ਦੇ ਲੋਕਾਂ ਨੇ ਕਰਨਾ ਉਹ ਤੁਹਾਡੇ ਕੰਮ ਕਰ ਦੇਖਦੇ ਪਏ ਆ ਲੋਧੀ ਨਗਰ ਸਾਹਿਬ ਮੇਰਾ ਸਵਾਲ ਇਹ ਹੈ ਸਰ ਇਸ ਜਿਹੜੀਆਂ ਆਉਂਦੀਆਂ ਚੋਣਾਂ ਦੇ ਵਿੱਚ ਜਿਵੇਂ ਬੇਅਦਬੀ ਦੇ ਮੁੱਦੇ ਤੇ ਅਕਾਲੀ ਦਲ ਪਿਛਲੀ ਵਾਰ ਬਹੁਤ ਘਿਰਿਆ ਸੀਗਾ ਇਸ ਵਕਤ ਤੁਹਾਡੇ ਇਲਾਕੇ ਦੇ ਵਿੱਚ ਮਾਝੇ ਹਲਕੇ ਦੇ ਵਿੱਚ ਬੇਅਦਬੀ ਦਾ ਮੁੱਦਾ ਵੱਡਾ ਰਹਿਣ ਵਾਲਾ ਦੁਬਾਰਾ ਤੋਂ ਜਾਂ ਕਿਸਾਨਾਂ ਦਾ ਮੁੱਦਾ ਵੱਡਾ ਰਹਿਣ ਵਾਲਾ ਲੋਧੀ ਨਗਰ ਸਾਹਿਬ ਦਰਅਸਲ ਇਹ ਸ਼ਾਇਦ ਤੁਸੀਂ ਕੈਲਕੂਲੇਸ਼ਨ ਕੱਢ ਕੇ ਵੇਖੋ ਨਾ ਪਿਛਲਾ ਰਿਕਾਰਡ ਤੇ ਉੱਥੇ ਬੀਬਾ ਜੀ ਹੋਣਾ ਇਲੈਕਸ਼ਨ ਲੜੀ ਆ ਬਲਗਾੜੀ ਦੇ ਵਿੱਚੋਂ ਵੀ ਅਕਾਲੀ ਦਲ ਨੂੰ ਵੱਧ ਵੋਟਾਂ ਪਈਆਂ ਸੀ ਬਾਕੀ ਪੰਜਾਬ ਦੇ ਵਿੱਚ ਤੇ ਮੁੱਦਾ ਰਹਿਣ ਦੀ ਗੱਲ ਦੂਰ ਦੀ ਆ ਮੈਂ ਉਸ ਪਿੰਡ ਦੇ ਬੂਥ ਦੀ ਗੱਲ ਕਰਦਾ ਚੈੱਕ ਕਰ ਲਿਓ ਕੱਢ ਕੇ ਕੰਪਿਊਟਰ ਦੇ ਉੱਤੋਂ ਇਹ ਗੱਲਾਂ ਜਿਹੜੀਆਂ ਨੇ ਕਿਸੇ ਵੇਲੇ ਛਾਲੀਆਂ ਜਾਂਦੀਆਂ ਨੇ ਹਵਾ ਫੱਟ ਵਾਲੇ ਕਈ ਕਹਿੰਦੇ ਸਾਡੀ 100 ਸੀਟ ਆ ਗਈ 100 ਸੀਟ ਆ ਗਈ ਸਾਰੇ NRI ਨੂੰ ਲੁੱਟ ਲਿਆ ਉਹਨਾਂ ਨੇ ਪੈਸੇ ਮੰਗਾ ਮੰਗਾ ਕੇ ਤੇ ਮੁੜ ਕੇ ਰਿਜ਼ਲਟ ਕੀ ਨਿਕਲਿਆ ਹੁਣ ਵੀ ਕਹੀ ਜਾਂਦੇ ਆ ਸੀ ਵੋਟਰ ਜਿਹੜਾ ਇਹਨਾਂ ਕੋਲ ਡਾਇਆ ਆ ਇਸ ਤਰ੍ਹਾਂ ਉਹ ਪ੍ਰਸ਼ਾਂਤ ਕਿਸ਼ੋਰ ਨੂੰ ਲਾਏ ਨੇ ਜਿਹਨੇ ਪਿਛਲੀ ਵਾਰ ਝੂਠਾਂ ਦੀ ਇੱਕ ਪਲੈਨ ਕਰਕੇ ਇਹਨਾਂ ਨੂੰ ਦਿੱਤੀ ਸੀ ਬਾਰ ਬਾਰ ਕਾਠ ਦੀ ਹਾਂਡੀ ਨਹੀਂ ਚੜ੍ਹਦੀ ਜੀ ਦੇਖੋ ਇਹ ਗੱਲਾਂ ਜਿਹੜੀਆਂ ਨੇ ਐਲੀਗੇਸ਼ਨ ਵੀ ਲਾ ਲਾ ਕੇ ਹੁਣ ਉਦੋਂ ਦੀ ਸਰਕਾਰ ਇਹਨਾਂ ਦੀ ਆ ਜੀ ਆਪਣਾ ਜ਼ੋਰ ਲਾਉਣ ਡਏ ਨੇ ਕੋਸ਼ਿਸ਼ ਹੈ ਇਹਨਾਂ ਦੀ ਵੀ ਜਿੰਨਾ ਵੱਧ ਤੋਂ ਵੱਧ ਬਾਦਲ ਫੈਮਿਲੀ ਨੂੰ ਨੁਕਸਾਨ ਪਹੁੰਚਾਇਆ ਜਾਵੇ ਇਸ ਤਰ੍ਹਾਂ ਕਿਸੇ ਦੇ ਨੁਕਸਾਨ ਪਹੁੰਚਾਇਆ ਕੋਈ ਗੱਲ ਨਹੀਂ ਹੁੰਦੀ ਸਾਡੇ ਉੱਤੇ ਇਸ ਗੱਲ ਦਾ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਉਹ ਲੋਕ ਸਮਝ ਚੁੱਕੇ ਨੇ ਮੈਂ ਵਾਪਸ ਆ ਰਿਹਾ ਲੋਧੀ ਨਗਰ ਸਾਹਿਬ ਵਾਪਸ ਆ ਰਿਹਾ ਇੱਕ ਹੋਰ ਕਾਲ ਲੈ ਲਈਏ ਹਾਂਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਜੀ ਕਿੱਥੋਂ ਬੋਲ ਰਹੇ ਜੀ ਸੁਖਦੇਵ ਜੀ ਤੁਸੀਂ ਆਪਣੇ ਟੀਵੀ ਦੀ ਵੋਲਿਊਮ ਘੱਟ ਕਰ ਲਓ ਤਾਂ ਹੀ ਤੁਹਾਡੀ ਆਵਾਜ਼ ਸਾਨੂੰ ਸੁਣ ਸਕੇਗੀ ਓਕੇ ਜੀ ਹਾਂਜੀ ਹਾਂਜੀ ਤੁਸੀਂ ਆਪਣਾ ਸਵਾਲ ਰੱਖ ਸਕਦੇ ਹੋ ਸੁਖਦੇਵ ਸਿੰਘ ਜੀ ਹਾਂਜੀ ਮੇਰਾ ਸਵਾਲ ਹੈ ਜੀ ਮੈਂ
ਹਲਕਾ ਕਾਦੀਆਂ ਤੋਂ ਆ ਪਹਿਲਾਂ ਕਾਦੀਆਂ ਹੀ ਆ ਤੇ ਹੁਣ ਤੇ ਚਰੋਲ ਨਾਲ ਤੋੜ ਕੇ ਮਸਾ ਫਤਿਹਗੜ੍ਹ ਚ ਲਾਇਆ ਹਾਂਜੀ ਪਰ ਮੇਰਾ ਸਵਾਲ ਆ ਵੀ ਜੋ ਲੋਧੀ ਨਗਰ ਸਾਹਿਬ ਹੈ ਨਾ ਉਹਨਾਂ ਦਾ ਹਲਕਾ ਅਸਲ ਦੇ ਵਿੱਚ ਇਹੋ ਸੀਗਾ ਕਾਦੀਆਂ ਹਲਕਾ ਜਿੱਥੇ ਇਹ ਮਤਲਬ ਹੁਣ ਬਟਾਲੇ ਦੇ ਬਾਅਦ ਚ ਭੇਜ ਦਿੱਤਾ ਗਿਆ ਪਰ ਬਟਾਲਾ ਉਹਨਾਂ ਦਾ ਹਲਕਾ ਨਹੀਂ ਸੀ ਉਹਨਾਂ ਦੀ ਚਲੋ ਪਾਰਟੀ ਬਾਜੀ ਹੋਰ ਕਿਤਨਾ ਵੀ ਉਹਨਾਂ ਭੇਜ ਦਿੱਤਾ ਪਰ ਅਸਲ ਇਹਨਾਂ ਦਾ ਹਲਕਾ ਇਹੋ ਸੀਗਾ ਫਤਿਹਗੜ੍ਹ ਹਾਂਜੀ ਭੇਜਿਆ ਸੀ ਚਲੋ ਹੁਣ ਸੀਟਾਂ ਘੱਟ ਗਈਆਂ ਨੇ ਪਾਰਟੀ ਦੀ ਵੀ ਮਜਬੂਰੀ ਸੀ ਇਹ ਸੀਨੀਅਰ ਸੀ ਇਹਨਾਂ ਦਾ ਦਬਾਅ ਸੀ ਔਰ ਸਾਰੇ ਲੋਕ ਜਾਣਦੇ ਨੇ ਬੱਚਾ ਬੱਚਾ ਕਿ ਲੋਧੀ ਨੰਗਲ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਅਸੀਂ ਲੋਕਾਂ ਦੇ ਨਾਲ ਵਿਵਹਾਰ ਠੀਕ ਕਰਦੇ ਹਾਂ ਚਲੋ ਅਸੀਂ ਆਪਣੇ ਪਿਆਰ ਪ੍ਰੇਮ ਦੇ ਨਾਲ ਗੁਰੂ ਨਾਨਕ ਦਾ ਸਹੁਰਿਆਂ ਦਾ ਸ਼ਹਿਰ ਸੀ ਉਹਦੀ ਕਿਰਪਾ ਹੋ ਗਈ ਸਾਡੀ ਉਜਿਤ ਮਹਾਰਾਜ ਨੇ ਗੁਰੂ ਮਹਾਰਾਜ ਨੇ ਇੱਜ਼ਤ ਰੱਖੀ ਔਰ ਇਹਨਾਂ ਨੂੰ ਸਜ਼ਾ ਦਿੱਤੀ ਜਿਹਨਾਂ ਨੇ ਗਲਤ ਹਲਕੇ ਚੂਜ਼ ਕੀਤੇ ਔਰ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ ਲੋਕਾਂ ਨੇ ਇਹਨਾਂ ਨੂੰ ਸੈੱਟ ਨਹੀਂ ਕੀਤਾ ਇਹੋ ਹੀ ਕਾਰਨ ਆ ਕਿ ਹਰ ਇੱਕ ਬੰਦੇ ਨੂੰ ਥਾਂ ਪ੍ਰਥਾ ਕਰਨ ਬਾਰੇ ਪਾਰਟੀ ਸੋਚਦੀ ਹੈ ਚਲੋ ਇੱਕ ਛੋਟਾ ਬ੍ਰੇਕ ਲੈ ਲਈ ਲੋਧੀ ਨਾਲ ਸਾਹਿਬ ਵਾਪਸ ਆਊਂਗਾ ਤੁਸੀਂ ਐਨ ਆਰ ਆਈ ਦਾ ਜ਼ਿਕਰ ਕੀਤਾ ਅਤੇ ਐਨ ਆਰ ਆਈ ਤੁਹਾਨੂੰ ਫੋਨ ਵੀ ਕਰ ਰਿਹਾ ਐਨ ਆਰ ਆਈ ਦਾ ਮਤਲਬ ਕੀ ਹੈਗਾ ਤੁਹਾਡੇ ਹਲਕੇ ਦੇ ਵਿੱਚ ਤੁਹਾਡੇ ਲਈ ਕੀ ਮਤਲਬ ਹੈਗਾ ਅਕਾਲੀਆਂ ਲਈ ਕੀ ਮਤਲਬ ਹੈਗਾ ਇਹ ਸਵਾਲ ਬੜਾ ਮਹੱਤਵਪੂਰਨ ਹੈ ਕਿਉਂਕਿ ਐਨ ਆਰ ਆਈ 'ਤੇ ਹਮੇਸ਼ਾ ਅਕਾਲੀ ਦਲ ਟੇਕ ਰੱਖਦਾ ਰਿਹਾ ਪਰ ਅਕਾਲੀ ਦਲ ਹੁਣ ਪਿੱਛੇ ਜੇ ਕਹਿੰਦਾ ਰਿਹਾ ਕਿ ਐਨ ਆਰ ਆਈ ਸਾਡੇ ਨਾਰਾਜ਼ ਹੈ ਲੋਧੀ ਨਗਲ ਸਾਹਿਬ ਤੋਂ ਪੁੱਛਾਂ ਕਿ ਇਹ ਨਾਰਾਜ਼ਗੀ ਦੂਰ ਹੋ ਪਾਊਗੀ ਚੱਲੇ ਵਾਪਸ ਆ ਰਹੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਕਾਲੀਆਂ ਅੱਗੇ ਕਿਹੜੇ ਅੜਿੱਕੇ ਅਸੀਂ 2022 ਦੀ ਗੱਲ ਕਰਦੇ ਪਏ ਅਕਾਲੀ ਦਲ ਦਾ ਪਲਾਨ ਕੀ ਹੈਗਾ ਉਸ ਪਲਾਨਿੰਗ ਦੇ ਤਹਿਤ ਕਿਹੋ ਜਿਹੀ ਤਿਆਰੀ ਕੀਤੀ ਜਾ ਰਹੀ ਹੈ ਲਖਵੀਰ ਸਿੰਘ ਲੋਧੀ ਨਗਰ ਵਿਧਾਇਕ ਬਟਾਲੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਹ ਸਾਡਾ ਮੌਜੂਦ ਹੈਗੇ ਲੋਧੀ ਨਗਰ ਸਾਹਿਬ ਅਸੀਂ ਤੁਹਾਡੇ ਤੋਂ ਸਾਰੇ ਸਵਾਲ ਕਰ ਰਹੇ ਹਾਂ ਅਤੇ ਸਵਾਲ ਦੇ ਵਿਚਾਲੇ ਐਨ ਆਰ ਆਈ ਵਾਲਾ ਸਵਾਲ ਸਵਾਰ ਬੜਾ ਮਹੱਤਵਪੂਰਨ ਹੈ ਅਕਾਲੀ ਦਲ ਤੋਂ ਐਨ ਆਰ ਆਈ ਨਾਰਾਜ਼ ਹੈ ਅੱਜ ਵੀ ਨਾਰਾਜ਼ ਹੈ ਲੋਧੀ ਨਗਲ ਹਰਿਆਣਾ ਨਾਰਾਜ਼ ਹੈ ਕਿ ਨਹੀਂ ਦੋਨੋਂ ਸਵਾਲ ਹੈ ਸਰ ਇਕੱਠੇ ਦਰਅਸਲ ਇਸ ਤਰ੍ਹਾਂ ਜੀ ਕਿ ਵੇਖੋ ਐਨ ਆਰ ਆਈ ਭਰਾਵਾਂ ਵਾਸਤੇ ਤੁਸੀਂ ਜਾਣਦੇ ਜੇ ਜਦੋਂ ਸਾਡੀ ਸਰਕਾਰ ਸੀ ਇਹ ਸਾਰੀਆਂ ਗੱਲਾਂ ਉਹਨਾਂ ਕੋਲੋਂ ਸਮਝਣ ਲਈ ਅਤੇ ਉਹਨਾਂ ਨੂੰ ਸਮਝਾਉਣ ਲਈ ਬੜੇ ਬੜੇ ਵੱਡੇ ਐਨ ਆਰ ਆਈ ਸੰਮੇਲਨ ਵੀ ਕੀਤੇ ਗਏ ਔਰ ਸਭ ਤੋਂ ਵੱਡੀ ਗੱਲ ਜਿਹੜੀ ਐਨ ਆਰ ਆਈ ਦੀ ਪ੍ਰਾਪਰਟੀ ਤੋਂ ਇੱਥੇ ਕਬਜ਼ੇ ਹੁੰਦੇ ਸੀ ਉਹ ਕਾਨੂੰਨ ਬਣਾਇਆ ਗਿਆ ਕਿ ਐਨ ਆਰ ਆਈ ਦੀ ਭਾਵੇਂ ਇੱਥੇ ਉਹਨਾਂ ਦੇ ਹਾਊਸ ਨੇ ਉਹਨਾਂ ਦੀਆਂ ਕੋਠੀਆਂ ਨੇ ਉਹਨਾਂ ਦੀਆਂ ਜਾਇਦਾਦਾਂ ਨੇ ਉਹਨਾਂ ਦੇ ਉੱਤੇ ਕੋਈ ਕਬਜ਼ਾ ਨਹੀਂ ਕਰ ਸਕਦਾ ਇਹ ਅਕਾਲੀ ਦਲ ਨੇ ਐਨ ਆਰ ਆਈ ਦੇ ਇਹ ਲਈ ਸਪੈਸ਼ਲ ਇਹ ਲਾਅ ਲਿਆਂਦਾ ਔਰ ਜਿਹੜੀ ਵੀ ਗੱਲ ਉਹਨਾਂ ਨੇ ਦੱਸੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੀ ਬੜੀ ਗੌਰ ਨਾਲ ਸੁਣ ਕੇ ਉਹਨਾਂ ਦੇ ਸੰਮੇਲਨਾਂ ਵਿੱਚ ਉਹ ਪੂਰੀ ਕਰਨ ਦੀ ਪੂਰੀ ਵਾਹ ਲਾਈ ਔਰ ਲਗਾਤਾਰ ਲਾਉਂਦੇ ਰਹੇ ਹਾਂ ਕੋਈ ਐਸੀ ਗੱਲ ਨਹੀਂ ਐਨ ਆਰ ਆਈ ਭਰਾਵਾਂ ਨੂੰ ਦੱਸ ਲਿਆ ਵੀ ਕੋਈ ਵੱਖਰਾ ਨਹੀਂ ਅਸੀਂ ਸਮਝਦੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਐਨ ਆਰ ਆਈ ਭਰਾਵਾਂ ਦਾ ਬਹੁਤ ਸਤਿਕਾਰ ਕਰਦਾ ਔਰ ਸਾਡੀ ਇੱਕ ਸੋਚ ਆ ਕਿ ਐਨ ਆਰ ਆਈ ਭਰਾ ਜਿਹੜੇ ਨੇ ਉਹ ਜਿੱਥੋਂ ਜਿੱਥੋਂ ਨੂੰ ਬਿਲੋਂਗ ਕਰਦੇ ਨੇ ਉਹ ਉੱਥੋਂ ਉੱਥੋਂ ਦੀ ਡਿਵੈਲਪਮੈਂਟ ਵਾਸਤੇ ਵੱਧ ਤੋਂ ਵੱਧ ਯੋਗਦਾਨ ਪਾਉਣ ਤਾਂ ਕਿ ਜਿਹੜਾ ਆ ਆਪਾਂ ਤਰੱਕੀ ਦੇ ਵਿੱਚ ਆਪਣਾ ਹਿੱਸਾ ਪਾ ਸਕੀਏ ਔਰ ਜਿਹੜੀਆਂ ਕੋਈ ਕਮੀਆਂ ਕਿੱਥੇ ਕਿੱਥੇ ਰਹਿੰਦੀਆਂ ਨੇ ਉਹਨਾਂ ਨੂੰ ਠੀਕ ਵਿਦਆਊਟ ਐਨੀ ਪਾਰਟੀਬਾਜ਼ੀ ਪੱਖਬਾਜ਼ੀ ਉਹਨਾਂ ਨੂੰ ਬੜਾ ਹੀ ਇਸ ਨਿਰਪੱਖ ਤਰੀਕੇ ਦੇ ਨਾਲ ਸਰਕਾਰ ਦੇ ਜਿਹੜੇ ਕੰਮ ਨੇ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ ਹੁਣ ਤੁਹਾਡੇ ਸਾਹਮਣੇ ਕਿੰਨੀਆਂ ਯਾਦਗਾਰਾਂ ਜਿਹੜੀਆਂ ਨੇ ਬਣਾ ਕੇ ਰੱਖੀਆਂ ਨੇ ਔਰ ਬਲਿਊ ਸਟਾਰ ਦੀ ਯਾਦਗਾਰ ਜਿਹੜੀ ਆ ਦਰਬਾਰ ਸਾਹਿਬ ਕੌਣ ਬਣਾਉਂਦਾ ਸੀ ਤੁਹਾਡੇ ਸਾਹਮਣੇ ਬਾਦਲ ਸਾਹਿਬ ਦੀ ਸੋਚ ਆ ਇਹ ਜਿਹੜੇ ਜੰਗੀ ਸ਼ਹੀਦ ਸੀ ਉਹਨਾਂ ਦੀ ਬਣਾ ਦਿੱਤੀ ਛੋਟਾ ਘੱਲੂਘਾਰਾ ਬਣਾ ਦਿੱਤਾ ਵੱਡਾ ਘੱਲੂਘਾਰਾ ਬਣਾ ਦਿੱਤਾ ਹਿਸਟਰੀ ਬਣਾ ਕੇ ਦਿੱਤੀ ਜਿਹੜੀ ਆਉਂਦੀ ਦੁਨੀਆਂ ਤੱਕ ਕੌਮ ਜਿਹੜੀ ਹੈ ਠੀਕ ਹੈ ਸਰ ਵਾਪਸ ਆ ਰਿਹਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੌਣ ਬੋਲ ਰਹੇ ਜੀ ਕਿੱਥੋਂ ਬੋਲ ਰਹੇ ਜੀ ਮੈਂ ਹਰਬੰਸ ਸਿੰਘ ਢਿੱਲੋਂ ਨਿਊਯਾਰਕ ਤੋਂ ਬੋਲਦਾ ਜੀ ਹਾਂਜੀ ਢਿੱਲੋਂ ਸਾਹਿਬ ਤੁਸੀਂ ਆਪਣਾ ਸਵਾਲ ਰੱਖ ਸਕਦੇ ਹੋ ਲੋਧੀ ਨਗਲ ਸਾਹਿਬ ਨੂੰ ਹਾਂਜੀ ਲੋਧੀ ਨਗਲ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਫਤਿਹ ਜੀ ਕੀ ਹਾਲ ਭਾਜੀ ਬਹੁਤ ਠੀਕ ਠਾਕ ਆ ਢਿੱਲੋਂ ਸਾਹਿਬ ਤੁਸੀਂ ਸੁਣਾਓ ਰਾਜੀ ਜੀ ਬਿਲਕੁਲ ਬਿਲਕੁਲ ਚੜ੍ਹਦੀਆਂ ਕਲਾਂ ਚ ਤੁਸੀਂ ਇਲੈਕਸ਼ਨ ਲੜੋ ਅਗਲੀ ਸਰਕਾਰ ਆਪਣੀ ਆਉਣੀਆਂ ਤਗੜੇ ਹੋ ਗਏ ਇਲੈਕਸ਼ਨਾਂ ਲੜੋ ਕੋਈ ਕੋਈ ਸਵਾਲ ਕਰਨਾ ਢਿੱਲੋਂ ਸਾਹਿਬ ਤੁਸੀਂ ਢਿੱਲੋਂ ਸਾਹਿਬ ਕੋਈ ਸਵਾਲ ਕਰਨਾ ਬਸ ਇਹੀ ਆ ਵੀ ਜਿਹੜੀਆਂ ਟਿਕਟਾਂ ਹਿਸਾਬ ਨਾਲ ਸਾਰਿਆਂ ਨੂੰ ਜਿੱਥੋਂ ਕੋਈ ਦਿਸਦਾ ਜਿੱਤਦਾ ਵੀ ਉਹਨੂੰ ਮਿਲ ਜਾਣ ਸਵਾਲ ਤੇ ਇਹੀ ਆ ਆਪਣੇ ਚਲੋ ਬਹੁਤ ਬਹੁਤ ਧੰਨਵਾਦ ਹਰਬੰਸ ਸਿੰਘ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਬਹੁਤ ਧੰਨਵਾਦ ਓਕੇ ਜੀ ਓਕੇ
ਲੋਧੀ ਨਗਰ ਸਾਹਿਬ ਇਹ ਵੀ ਤੁਹਾਡੇ ਸਪੋਰਟਰ ਹੀ ਹੈ ਜੀ। ਮੇਰਾ ਸਵਾਲ ਤਾਂ ਫਿਰ ਉਹੀ ਹੈ ਜੀ, ਐਨ ਆਰ ਆਈਜ਼ ਨੂੰ ਤੁਸੀਂ ਮਨਾ ਲਿਆ ਸਰ ਕਿ ਨਹੀਂ ਮਨਾਇਆ? ਤੁਸੀਂ ਪ੍ਰਾਪਤੀਆਂ ਤਾਂ ਗਰਾਤੀਆਂ ਸਾਰੀਆਂ ਲੋਧੀ ਨਗਰ ਸਾਹਿਬ। ਬਿਲਕੁਲ ਮਨਾ ਲਿਆ ਜੀ, ਐਨ ਆਰ ਆਈ ਸਾਡੇ ਨਾਲ ਨੇ, ਕੋਈ ਐਨ ਆਰ ਸਾਹਿਬ ਐਨ ਆਰ ਆਈ ਸਾਡੇ ਤੋਂ ਕੋਈ ਦੂਰ ਨਹੀਂ ਗਏ। ਜਿੱਥੇ ਜਿੱਥੇ ਕੋਈ ਨਾ ਕੋਈ ਪਰਸਨਲ ਲਗਾਵ ਹਰ ਬੰਦੇ ਦਾ ਹੁੰਦਾ ਆ, ਉੱਥੇ ਉੱਥੇ ਹਰ ਬੰਦੇ ਦੀ ਉਸ ਤਰੀਕੇ ਨਾਲ ਸੋਚ ਡਿਵੈਲਪ ਹੋਈ ਹੁੰਦੀ ਆ। ਕੋਈ ਐਨ ਆਰ ਆਈ ਲਈ ਜੋ ਕੁਛ ਵੀ ਅੱਗੇ ਕੀਤਾ ਆ, ਵੱਧ ਤੋਂ ਵੱਧ ਦੂਸਰੀਆਂ ਸਰਕਾਰਾਂ ਨੂੰ ਕੀਤਾ। ਵੇਖੋ ਜਿਹੜੇ ਸਾਰੇ ਲਾਅ ਅਸੀਂ ਬਣਾਏ ਸੀ ਉਹਨਾਂ ਨੂੰ ਡੈਂਪ ਕਰ ਦਿੱਤਾ ਕਾਂਗਰਸ ਸਰਕਾਰ ਨੇ, ਔਰ ਸਾਡੀ ਸਰਕਾਰ ਆਉਂਦੀ ਆ ਅਸੀਂ ਫਿਰ ਐਨ ਆਰ ਆਈ ਦੀ ਕਮੇਟੀ ਬਣਾ ਕੇ ਜੋ ਵੀ ਉਹਨਾਂ ਦੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਾਂਗੇ। ਠੀਕ ਹੈ, ਬੀਜੇਪੀ ਤੁਹਾਡੇ ਨਾਲ ਵੱਖ ਹੋਈ ਹੈ, ਤੁਸੀਂ ਬੀਜੇਪੀ ਨਾਲ ਵੱਖ ਹੋਏ ਹੋ, ਇਹ ਤਾਂ ਸਾਰਿਆਂ ਨੇ ਫੈਸਲਾ ਕਰਨਾ ਕੌਣ ਕਿਹਦੇ ਨਾਲ ਵੱਖ ਹੋਇਆ। ਲੋਧੀ ਨਗਰ ਸਾਹਿਬ, ਸਵਾਲ ਇਹ ਹੈਗਾ ਬੀਜੇਪੀ ਨਾਲੋਂ ਅਲੱਗ ਹੋਣ ਤੋਂ ਬਾਅਦ ਅਕਾਲੀ ਦਲ ਅੱਗੇ ਚੁਣੌਤੀਆਂ ਜ਼ਿਆਦਾ? ਬਸ ਜੀ, ਇੰਨਾ ਹੀ ਸਵਾਲ ਹੈ ਤੁਹਾਡਾ? ਹਾਂਜੀ, ਇੰਨਾ ਕੀ ਹੈ ਜੀ? ਗੱਲ ਇਹ ਆ ਕਿ ਪੀ ਜੀ, ਮੈਂ ਤੁਹਾਨੂੰ ਅਸਲ ਦੱਸਾਂ, ਸੱਚੀ ਗੱਲ ਇਹ ਆ ਕਿ ਬੀਜੇਪੀ ਦੇ ਨਾਲ ਜਦੋਂ ਅਲਾਇੰਸ ਵੀ ਸੀ ਨਾ, ਉਦੋਂ ਵੀ ਬੀਜੇਪੀ ਨੇ ਕਦੀ ਅਕਾਲੀ ਦਲ ਦੇ ਕਿਸੇ ਕੈਂਡੀਡੇਟ ਨੂੰ ਵੋਟ ਨਹੀਂ ਪਾਈ। ਸਾਡਾ ਸੰਮੇਲਨ ਹੋਇਆ ਸੀ ਗੋਆ ਦੇ ਵਿੱਚ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਟੋਟਲ MLAs ਨੂੰ ਉੱਥੇ ਲੈ ਕੇ ਗਏ ਸੀ, ਔਰ ਟੋਟਲ MLAs ਨੇ ਇੱਕ ਰਾਏ ਦੇ ਵਿੱਚ ਕਿਹਾ ਸੀ ਕਿ ਸਾਨੂੰ ਬੀਜੇਪੀ ਦੇ ਨਾਲ ਕੋਈ ਵੀ ਭਾਈਚਾਰ ਜਿਹਦੀ ਸਾਂਝ ਆਪਾਂ ਪੋਲੀਟੀਕਲ ਰੱਖੀ ਆ, ਸਾਨੂੰ ਇਹਦਾ ਬੈਨੀਫਿਟ ਕੋਈ ਨਹੀਂ, ਇਕੱਲਾ ਉਹਨਾਂ ਨੂੰ ਬੈਨੀਫਿਟ ਮਿਲਦਾ ਆ, ਕਿਉਂਕਿ ਅਸੀਂ ਉਹਨਾਂ ਦੇ MLA, ਤੁਹਾਨੂੰ ਪਤਾ ਜਿਤਾ ਦਿੰਦੇ ਹਾਂ, ਤੁਹਾਨੂੰ ਯਾਦ ਹੋਊਗਾ 97 'ਚ ਸਾਡੇ ਕੋਲ 94 MLA ਬਣੇ ਸੀ ਆਪਣੇ, ਔਰ ਬਾਦਲ ਸਾਹਿਬ ਹੋਣਾ ਦੀ ਫਰਾਖ ਦਿਲੀ ਕਿ ਉਹਨਾਂ ਨੇ ਇਹਨਾਂ ਨੂੰ ਫਿਰ ਵੀ 5 ਮਿਨਿਸਟਰੀਆਂ ਤੇ 5 ਚੇਅਰਮੈਨੀਆਂ ਦੇ ਦਿੱਤੀਆਂ, ਜਦੋਂ ਕਿ ਸਾਨੂੰ ਕੋਈ ਉੱਥੇ ਨੰਬਰਿੰਗ ਦੇ ਵਿੱਚ ਲੋੜ ਨਹੀਂ ਸੀ। ਅਸੀਂ ਉੱਥੇ ਬਾਦਲ ਸਾਹਿਬ ਨੇ ਪੂਰਾ ਅਲਾਇੰਸ ਧਰਮ ਨਿਭਾਇਆ, ਉਹਨਾਂ ਨੇ ਕਦੀ ਇਹਨਾਂ ਨੂੰ ਦੂਸਰਾ ਨਹੀਂ ਸਮਝਿਆ। ਬਟ ਬਟਾਲੇ ਦੇ ਵਿੱਚ ਜੋ ਤੁਸੀਂ ਵੇਖਦੇ ਜੇ, ਜਿਸ ਤਰੀਕੇ ਦੇ ਨਾਲ ਨਫ਼ਰਤ ਦੀ ਰਾਜਨੀਤੀ ਕਰਦੇ ਨੇ, ਇਸੇ ਤਰ੍ਹਾਂ ਹੀ ਪਠਾਨਕੋਟ ਕਰਦੇ ਨੇ, ਇਸੇ ਤਰ੍ਹਾਂ ਹੀ ਗੁਰਦਾਸਪੁਰ ਕਰਦੇ ਨੇ, ਤੁਸੀਂ ਇਕੱਲੇ ਇਕੱਲੇ ਅਕਾਲੀ MLA ਨੂੰ ਪੁੱਛ ਕੇ ਵੇਖ ਲਓ, ਜੇ ਤੁਹਾਨੂੰ ਇੱਕ ਵੀ ਪੰਜਾਬ ਵਿੱਚ ਕਹਿ ਦੇਣਾ ਵੀ ਕਿਤੇ ਬੀਜੇਪੀ ਨੇ ਸਾਨੂੰ ਵੋਟਾਂ ਪਾਈਆਂ, ਬਿਲਕੁਲ ਵੋਟ ਨਹੀਂ ਪਾਉਂਦੇ ਸਾਰੇ, ਔਰ ਐਤਕਾ ਸਾਡਾ ਤੁਸੀਂ ਆਪਦੀ ਪਾਰਟੀ ਪਲੇਟਫਾਰਮ ਤੇ ਗੱਲਾਂ ਰੱਖੀਆਂ ਵੀ ਸਾਨੂੰ ਵੋਟਾਂ ਤਾਂ ਪਾਉਂਦੇ ਨੀ, ਆਪਾਂ ਨਾਲ ਕੁਤਰੇ ਫਿਰਦੇ ਆ। ਅਸੀਂ ਪਾਰਟੀ ਫਲੇਵਰ ਗੋਆ ਦੇ ਵਿੱਚ ਤੁਹਾਨੂੰ ਦੱਸਿਆ, ਸੰਮੇਲਨ ਦੇ ਵਿੱਚ ਗੱਲ ਕੀਤੀ ਕਿ ਬਾਦਲ ਸਾਹਿਬ ਹੋਣਾ ਨੇ ਕਿਹਾ ਵੀ ਦੋ ਚੀਜ਼ਾਂ ਸਾਡੇ ਵਾਸਤੇ ਸਮੱਸਿਆ ਆ, ਕਿਉਂਕਿ ਕਾਂਗਰਸ ਨੇ ਏਡਾ ਵੱਡਾ ਬਲੂ ਸਟਾਰ ਜਿਹੜਾ ਐਕਸ਼ਨ ਕਰਕੇ ਸਾਡੇ ਨਾਲ ਇੰਨਾ ਵੱਡਾ ਵਿੱਢ ਪਾਤਾ ਆ, ਜਿਹੜਾ ਕਾਂਗਰਸ ਨਾਲ ਕਦੀ ਤਾ ਜਨਮ ਸਾਡੀ ਅਕਾਲੀ ਪੋਲੀਟਿਕਸ ਨਹੀਂ ਚੱਲ ਸਕਦੀ, ਤੇ ਸੈਂਟਰ ਦੇ ਵਿੱਚ ਜਿਹੜੀ ਨੈਸ਼ਨਲ ਪਾਰਟੀ ਆ, ਕਿਸੇ ਨਾ ਕਿਸੇ ਨਾਲ ਅਲਾਇੰਸ ਰੱਖਣਾ ਜ਼ਰੂਰੀ ਆ, ਉਸ ਨਜ਼ਰੀਏ ਨਾਲ ਬੀਜੇਪੀ ਦੇ ਨਾਲ ਤੁਰ ਰਹੇ ਸਾਹਿਬ। ਬੀਜੇਪੀ ਨੇ ਜਿਸ ਤਰੀਕੇ ਨਾਲ ਹੁਣੇ ਜਿਹੜੇ ਟਾਰਾਂ ਮਾਰਦੇ ਸੀ, ਇਹ 117 ਦੇ ਲੜਾਂਗੇ, ਆ ਮਾਸਟਰ ਮੋਹਨ ਲਾਲ ਦਾ ਕੱਲ੍ਹ ਬਿਆਨ ਤੁਹਾਡੇ ਸਾਹਮਣੇ ਆਇਆ ਵੀ ਇਹ ਸਾਡੇ ਲਈ ਬੜਾ ਜ਼ਰੂਰੀ ਆ। ਇਹ ਜਦੋਂ ਪਿਛਾ ਹਟੀਏ ਕਿ ਮਤਲਬ ਅਕਾਲੀ ਦਲ ਚੜ੍ਹਦੀ ਕਲਾ 'ਚ ਆ, ਅਕਾਲੀ ਦਲ ਨੇ ਜਿਹੜੀਆਂ ਇਹਨਾਂ ਨੂੰ ਸੀਟਾਂ ਦੇਣੀਆਂ ਸੀ, ਇਹ ਦੂਸਰੀਆਂ ਪਾਰਟੀਆਂ ਨਾਲ ਪਾਰਟੀ ਪ੍ਰਧਾਨ ਆਪੇ ਫੈਸਲਾ ਕਰਨਗੇ, ਔਰ ਸਾਨੂੰ ਉਹਨਾਂ ਨਾਲੋਂ ਬੈਟਰ ਰਿਜ਼ਲਟ ਮਿਲੂਗਾ, ਔਰ ਇਹਨਾਂ ਨੂੰ ਇਹ ਪਤਾ ਲੱਗ ਜੂ ਕਿੰਨੇ ਪਾਣੀ 'ਚ ਖਲੋਤੇ ਨੇ। ਜਦੋਂ ਵੱਖਰੇ ਹੋ ਕੇ ਲੜਾਈ ਲੜੀਏ, ਪਤਾ ਫੇਰ ਹੀ ਲੱਗਦਾ ਵੀ ਅਸੀਂ ਕਿੱਥੇ ਖਲੋਤੇ ਆ, ਕਿਉਂਕਿ ਉਸ ਤਰ੍ਹਾਂ ਦੇ ਨਿਰੀਆਂ ਗੱਪਾਂ ਮਾਰੀ ਜਾਂਦੇ ਸੀ। ਹੁਣ ਤੁਹਾਡੇ ਸਾਹਮਣੇ ਮਿਊਂਸਪੈਲਟੀ ਦੀਆਂ ਚੋਣਾਂ ਹੋਈਆਂ, ਕਿਸੇ ਮਿਊਂਸਪੈਲਟੀ 'ਚ ਕਬਜ਼ਾ, ਬਟਾਲੇ ਦੇ ਵਿੱਚ ਟੋਟਲ 10,000 ਵੋਟ ਨਿਕਲੀ ਹੈ ਸਾਰੀ ਇਹਨਾਂ ਦੀ, ਔਰ ਇਹ ਬਟਾਲੇ ਦੇ ਵਿੱਚ ਸੀਟ ਜਿੱਤਦੇ ਰਹੇ ਨੇ ਬੀਜੇਪੀ ਵਾਲੇ ਅਕਾਲੀ ਦਲ ਦੇ ਅਲਾਇੰਸ ਕਰਕੇ। ਇਹ ਤਾਂ ਉਹਨਾਂ ਰਿਜ਼ਲਟਾਂ ਸਾਹਮਣੇ ਆ ਗਿਆ, ਸ਼ਹਿਰੀ ਸੀਟਾਂ ਨੇ, ਸ਼ਹਿਰੀ ਸੀਟਾਂ ਦੀ ਤੇ ਚੋਣ ਹੋ ਚੁੱਕੀ ਆ, ਔਰ ਇਹ ਤੁਹਾਡੇ ਸਾਹਮਣੇ ਆਉਣ ਵਾਲੇ ਸਮੇਂ ਦੇ ਵਿੱਚ, ਔਰ ਅਸੀਂ ਬਿਲਕੁਲ ਕਦੀ ਵੀ ਬੀਜੇਪੀ ਨਾਲ। ਲੋਧੀ ਨਗਰ ਸਾਹਿਬ ਠੀਕ, ਮੈਂ ਤੁਹਾਨੂੰ ਰੋਕ ਰਿਹਾ ਵਿੱਚ। ਲੋਧੀ ਨਗਰ ਸਾਹਿਬ, ਅਸੀਂ ਇਹਨਾਂ ਨੂੰ ਤਾਂ ਆਧਾਰ ਨਾ ਮੰਨੀਏ ਨਾ, ਜਿਹੜੀਆਂ ਨਗਰ ਕੌਂਸਲ ਨਗਰ ਨਿਗਮ ਦੀਆਂ ਚੋਣਾਂ, ਸਾਰੇ ਨੂੰ ਤਾਂ ਆਧਾਰ ਮੰਨ ਕੇ ਨਾ ਅਸੀਂ ਵਿਧਾਨ ਸਭਾ ਚੋਣਾਂ ਦੀ ਪ੍ਰੈਡਿਕਸ਼ਨ ਕਰੀਏ। ਲੋਧੀ ਨਗਰ ਸਾਹਿਬ, ਤੁਹਾਨੂੰ ਪਤਾ ਸਰ ਇਹ ਕਿਸ ਬੇਸਿਸ 'ਤੇ ਹੁੰਦੀਆਂ ਵਿਧਾਨ ਸਭਾ ਚੋਣਾਂ, ਕਿਸ ਬੇਸਿਸ 'ਤੇ ਹੁੰਦੀਆਂ ਲੋਕ ਸਭਾ ਚੋਣਾਂ, ਕਿਸ ਬੇਸਿਸ 'ਤੇ ਹੁੰਦੀਆਂ? ਦਰਅਸਲ ਇਸ ਤਰ੍ਹਾਂ ਜੀ, ਵੇਖੋ ਮੈਂ ਮੈਂਬਰ ਪੰਚਾਇਤ ਦੀ ਚੋਣ ਲੜ ਕੇ ਤੁਰਿਆ ਆ ਜੀ। ਜਿੰਨਾ ਜ਼ੋਰ ਵਰਕਰ ਛੋਟੀ ਇਲੈਕਸ਼ਨ 'ਚ ਲਾਉਂਦਾ ਨਾ, ਹੁਣ ਮਿਊਂਸੀਪਲ ਕੌਂਸਲਰ ਜਿਹੜੇ ਬਣੇ ਨੇ ਪਾਰਟੀ ਦੇ ਨਿਸ਼ਾਨ 'ਤੇ ਬਣੇ ਨੇ, ਪਰਸਨਲ ਨਹੀਂ ਬਣੇ, ਪਾਰਟੀ ਦੇ ਨਿਸ਼ਾਨ ਦੇ ਉੱਤੇ ਪਾਰਟੀ ਨੇ ਵਰਕ ਕੀਤਾ। ਜਦੋਂ ਮੈਂ 17 ਚੋਣ ਲੜੀ ਸੀ, ਓਪਨਲੀ ਬੀਜੇਪੀ ਤੇ ਕਾਂਗਰਸ ਇਕੱਠੇ ਸੀ ਚੈਨਲਾਂ ਤੇ ਜਾ ਕੇ ਵੀ। ਈਵਨ ਸਾਨੀ ਸਾਹਿਬ ਜਿਹੜੇ ਬੀਜੇਪੀ ਲੋ ਇੱਥੋਂ ਇਲੈਕਸ਼ਨ ਲੜਦੇ ਰਹੇ, CPS ਵੀ ਬਣੇ, ਉਹਨਾਂ ਨੇ ਕਾਂਗਰਸ ਜੁਆਇਨ ਕਰ ਲਈ ਸੀ ਜਾ ਕੇ, ਕਿ ਅਸੀਂ ਬਿਲਕੁਲ ਅਕਾਲੀ ਦਲ ਦੇ ਨਾਲ ਨਹੀਂ ਚੱਲਣਾ। ਔਰ ਮੇਰੇ ਜਿੱਤਣ ਦਾ ਕਾਰਨ ਇਹੋ ਆ ਕਿ ਮੈਂ ਇਹਨਾਂ ਦੇ ਨਾਲੋਂ ਪਾਸਾ ਵੱਟ ਲਿਆ 12 ਦੇ ਵਿੱਚ ਹੀ, ਮੈਂ ਇਹਨਾਂ ਦਾ ਵੇਖ ਲਿਆ ਹਿਸਾਬ ਕਿਤਾਬ ਵੀ ਇਹਨਾਂ ਦੀ ਸੋਚ ਕੀ ਆ, ਤੇ ਜੇ ਮੈਂ ਵੱਖਰਾ ਆਪਣਾ ਰਾਹ ਚੁਣ ਕੇ ਲੜਾਈ ਲੜੀ ਤੇ ਮੈਂ ਕਾਮਯਾਬ ਹੋ ਗਿਆ। ਔਰ ਸਾਰੇ ਪੰਜਾਬ ਦੇ ਵਿੱਚ ਅਸੀਂ ਜਿਹੜੇ ਆ, ਸਾਡੇ ਕੋਲ ਬੜੇ ਬੜੇ ਵਧੀਆ ਹਿੰਦੂ ਨੇ, ਉਹ ਸਾਰੇ ਮੋਡਰੇਟ ਨੇ, ਸਾਰੀਆਂ ਪਾਰਟੀਆਂ ਦੇ ਵਿੱਚ ਕੱਟੜ ਲੋਕ ਵੀ ਹੁੰਦੇ ਨੇ, ਮੋਡਰੇਟ ਵੀ ਹੁੰਦੇ ਨੇ, ਅਸੀਂ ਬੜੇ ਵਧੀਆ ਹਿੰਦੂ ਕੈਂਡੀਡੇਟ ਲੈ ਕੇ ਸ਼ਹਿਰਾਂ 'ਚੋਂ ਖੜੇ ਕਰ ਸਕਦੇ ਹਾਂ, ਔਰ ਉਹ ਬੰਦੇ ਜਿਹੜੇ ਅਕਾਲੀ ਦਲ ਦੇ ਨਾਂ ਦੇ ਉੱਤੇ ਵਧੀਆ ਜਿੱਤ ਪ੍ਰਾਪਤ ਕਰਨਗੇ। ਸਾਡੇ ਪ੍ਰਧਾਨ ਦੇ ਕੋਲ ਵੱਡਾ ਵਿਜ਼ਨ, ਔਰ
उसके बावजूद लोगों विच तुसी इस तरीके नाल आपदे आप नूं दस नहीं सके प्रचार नहीं कर सके कि असी किसान हितैषी हैं। वो तो कहिंदे तुसी उत्थे बैठे रहे जदों ऑर्डिनेंस आए तुसी उत्थे बैठे रहे तुसी उदों क्यों नहीं कुर्सी छड्डी। लोगों अज भी सवाल है लोधी नगर साहब मैं लगता लोग तुहानूं भी पुछदे होणगे। मैं तुहानूं एक गल कहनी चाहुंदा हां वेखो आपोजिशन अपने ढंग नाल गल करदी आ बीबा हरसिमरत की स्पीच जिहड़ी हुण पार्लीमेंट दे विच उहनां दित्ती आ जिहड़ी गल दे विच जिहड़ी लोग कहिंदे ने उहने सामने बैठे कैबिनेट मंत्री जिहड़े सी सेंटर दे उहनां नाल गल कीती आ वी तुसीं मेरे नाल गल कीती सी जदों ऑर्डिनेंस लियांदे आ ਵੀ ਇਹਦੇ ਵਿੱਚ ਜਿਹੜੀ ਦਰੁਸਤੀ ਆ ਬਿੱਲ ਲਿਆਉਣ ਵਾਲੇ ਕਰ ਦਿੱਤੀ ਜਾਊਗੀ। ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ। ਲੋਕ ਸਾਡੇ ਕੋਲ ਜਵਾਬ ਪੁੱਛਦੇ ਨੇ ਔਰ ਉਸ ਗੱਲ ਕਰਨ ਦੇ ਵਿੱਚ ਉਹਨੇ ਕੋਈ ਕਸਰ ਨਹੀਂ ਰਹਿਣ ਦਿੱਤੀ। ਸਪਸ਼ਟਤਾ ਸਾਰੀ ਲਿਆਂਦੀ ਆ ਔਰ ਜਦੋਂ ਕੈਬਨਿਟ 'ਚ ਬੈਠੇ ਸੀ ਜਦੋਂ ਭਰੋਸਾ ਦਿੱਤਾ ਗਿਆ ਵੀ ਅਸੀਂ ਇਹਨਾਂ ਨੂੰ ਠੀਕ ਕਰਕੇ ਫੇਰ ਲਿਆਵਾਂਗੇ ਔਰ ਜਦੋਂ ਲਿਆਂਦੇ ਤੁਹਾਨੂੰ ਪਤਾ ਕਿੰਨੀ ਹਫੜਾ ਦਫੜੀ ਦੇ ਵਿੱਚ ਲਿਆ ਕੇ ਇਹਨਾਂ ਨੇ ਮੈਜੋਰਿਟੀ ਵੀ ਨਹੀਂ ਸੀ ਹੈਗੀ ਤੇ ਬਿੱਲਾਂ ਨੂੰ ਪਾਸ ਕਰ ਦਿੱਤਾ ਤੇ ਉਸੇ ਵੇਲੇ ਰਿਜ਼ਾਈਨ ਕਰਤਾ ਸਰਦਾਰ ਸੁਖਬੀਰ ਸਿੰਘ ਬਾਦਲ ਇਕੱਲੇ ਸੀ ਜਿਨ੍ਹਾਂ ਨੇ ਪਾਰਲੀਮੈਂਟ ਵਿੱਚ ਬੋਲੇ ਸਾਰੇ ਬਾਈਕਾਟ ਕਰਕੇ ਚਲੇ ਗਏ ਕਿ ਆਪਣੀ ਮਰਜ਼ੀ ਕਰ ਲਓ। मुकाबला किया इस प्लेटफॉर्म नूं चलाउण वास्ते सरदार सुखबीर सिंह बादल तों वधिया होर कोई भी साडे पास है नहीं। बदल जिहड़ी गल आपां कहीए तां आपां जैलसी दे नाते कही जी फलाणा होना चाहीदा फलाणा होना चाहीदा इह गल्लां एवें फजूल ने जी नाले ना ही इस वेले कोई कह रहा। ठीक है मैं इक कॉल ले लां सर। हाँ सत श्री अकाल जी। सत श्री अकाल जी। कौन बोल रहे जी कित्थों बोल रहे जी? के पी सिंह वीर जी मैं शमशेर सिंह रंधावा बोलता मलौकी तों। हाँ जी रंधावा साहब सत श्री अकाल जी स्वागत है तुहाडा। तुसी सवाल रख सकते हो लोधी नगर साहब दे अगे। हाँ जी मेरा एक सिंपल सवाल है जी बरगाड़ी कांड बैबल कलां गोली कांड उन्हां बारे इन्हां दा की विचार आ कौन जिम्मेवार सी उहदा? थैंक यू वीर जी। ठीक है जी रंधावा साहब बड़ा सीधा सवाल लोधी नगर साहब। गल है जी भी वेखो इस गल का जवाब कोई एक और नहीं बहुत बड़ा दे चुके हैं क्योंकि ये जो भी होया बहुत माड़ा होया इस बंदे इस कांड नूं कोई भी बंदा जिहड़ा आ उहनूं इस गल नूं एप्रीशिएट नहीं करता भी ये होया गल ये माड़ी हुई नहीं सी होनी चाहीदी पर उस वेले हफड़ा दफड़ी दे विच जो कुछ वापरिया वायलेंस जदों शुरू हुई आ एडमिनिस्ट्रेशन ने उहनूं चंगे तरीके नाल हैंडल नहीं कीता ते कांड जिहड़ा वापर गया। कोई बंदा भी अज मुख्यमंत्री आ कैप्टन आ सरकार अपना कांग्रेस का हुण उत्थे हालात विगड़ गए दो निहंग तरन तारण दे विच आए पुलिस ने उन्हां नूं हैंडल दी करन दी कोशिश की वह हैंडल नहीं होए गोली चलाउणी पै गई दोनों की मौत हो गई। ਇਹ ਜਦੋਂ ਵਾਇਲੈਂਸ ਆ ਜਾਂਦੀ ਆ ਉਸ ਵੇਲੇ ਐਡਮਿਨਿਸਟ੍ਰੇਸ਼ਨ ਦੇ ਵਾਸ ਦੀ ਗੱਲ ਨਹੀਂ ਰਹਿੰਦੀ ਜਿਹੜੀ। ਠੀਕ ਹੈ ਲੋਧੀਨਾ ਸਾਹਿਬ ਇੱਕ ਹੋਰ ਸਵਾਲ ਲੈ ਲਈਏ ਆਪਾਂ ਕਾਲ ਲੈ ਲਈਏ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂ ਸਤਿ ਸ਼੍ਰੀ ਅਕਾਲ ਜੀ। ਹਾਂਜੀ ਕੌਣ ਬੋਲ ਰਹੇ ਹੋ ਸਰ ਕਿੱਥੋਂ ਬੋਲ ਰਹੇ ਹੋ? ਹਾਂਜੀ ਮੈਂ ਗੁਰਪਾਲ ਸੰਘਾ ਬੋਲ ਰਿਹਾ ਜੀ ਤੇ ਟੋਰਾਂਟੋ ਤੋਂ। ਹਾਂਜੀ ਹਾਂਜੀ ਤੁਸੀਂ ਆਪਣਾ ਸਵਾਲ ਕਰ ਸਕਦੇ ਹੋ ਗੁਰਪਾਲ ਜੀ ਸਵਾਗਤ ਹੈ ਤੁਹਾਡਾ। ਹਾਂ ਮੈਂ ਤਾਂ ਉਹੀ ਦੱਸਣਾ ਚਾਹੁੰਦਾ ਸੀਗਾ ਜਿਹੜਾ ਲੋਧੀ ਨੰਗਾ ਸਾਹਿਬ ਗੱਲ ਕਰ ਰਹੇ ਸੀਗੇ ਕਿ ਜਿੰਨੀਆਂ ਵੀ ਪਿਛੇ ਇਲੈਕਸ਼ਨਾਂ ਹੋਈਆਂ ਆ ਉਹ ਤੇ ਬੀਜੇਪੀ ਨੇ ਅਕਾਲੀ ਦਲ ਦਾ ਬਿਲਕੁਲ ਸਾਥ ਨਹੀਂ ਦਿੱਤਾ। ਆਪਾਂ ਦੇਖਦੇ ਹਾਂ ਕਿ ਲੋਕਲ ਲੈਵਲ ਤੇ ਦੇਖਦੇ ਆ ਜਾਂ ਕਿਤੇ ਹੋਰ ਹਲਕਿਆਂ 'ਚ ਦੇਖਦੇ ਹਾਂ ਕਿ ਬੀਜੇਪੀ ਨੇ ਹਰੇਕ ਥਾਂ ਵਿਰੋਧਤਾ ਕੀਤੀ ਆ। ਹੁਣ ਅਕਾਲੀ ਦਲ ਤੋਂ ਇਹ ਬਹੁਤ ਵਧੀਆ ਹੈਗਾ ਆ ਕਿ ਉਹ BSP ਹੋਰ ਇੱਦਾਂ ਦੀਆਂ ਪਾਰਟੀਆਂ ਨਾਲ ਅਲਾਇੰਸ ਕਰਕੇ ਸ਼ਹਿਰੀ ਸੀਟਾਂ ਵੀ ਜਿੱਤੂਗੀ ਤੇ ਦਿਹਾਤੀ ਸੀਟਾਂ ਵੀ ਜਿੱਤ ਗਏ। ਭਲਾ ਜੋ ਬਾਈ ਦੇ ਇਲੈਕਸ਼ਨ ਆ ਉਹ ਵੱਡੇ ਮਾਰਜਨਾਂ 'ਚ ਤੇ ਸਰਕਾਰ ਬਣਾਊਗੀ ਤੇ ਜਿਹੜੇ NRI ਆ ਉਹ ਸਾਰੇ ਟੋਟਲੀ ਤੌਰ 'ਤੇ अलायंस कर जा रहे हो तुसी इह गल कह रहे हैं तरस ये जी पार्टी प्रधान नूं पता उहनां दी उपर कि गल हो रही है। वेखो जिथों तक सपोर्टर की गल है हर बंदे की विचारधारा आ कोई जाति तौर पर किसी के नाल निघी गल हैगी क्योंकि जिहड़ा बंदा पोलीटिकल सूझ बूझ रखता ना जी वह फिर उस नॉलेज के नाल ही गल करता है और यह गल उन्हां दी राय ठीक आ कि जेकर BJP पिछा हटी आ तो साडे नाल दूसरिया पार्टियां अलायंस करन नूं तैयार ने और जिहदे नाल भी सूटेबल अलायंस होगा वह पार्टी प्रधान फैसला करनगे। ठीक है लोधी नगल साहब एक आखिरी सवाल।
पार्टी अगे बहुत टेंशन है सर पहला ही तुहाडी पार्टी अगे हुण तुसीं टिकट वाली टेंशन खड़ी कर दिती है मसला हल कर लोगे जल्दी डेफिनेटली हल हो जाएगा जी पार्टी प्रधान दे कोल बड़ी सूझ आ ਉਹਨਾਂ ਨੂੰ ਪਤਾ ਆ ਵੀ ਕੀ ਗੱਲ ਜਿਹੜੀ ਹੋਊਗੀ ਆ ਪਾਰਟੀ ਦੇ ਕੋਲ ਟਿਕਟਾਂ ਮੰਗਣੀਆਂ ਹਾਰ ਕੇ ਦਾ ਹੱਕ ਆ ਨਹੀਂ ਜੇ ਉਹਨਾਂ ਨੇ ਕਹਿਤਾ ਲੋਧੀਨਗਰ ਸਾਹਿਬ ਜੇ ਉਹਨਾਂ ਨੇ ਕਹਿਤਾ ਵੀ ਭਾਈ ਬਟਾਲੇ ਤੋਂ ਹੀ ਲੜੋ ਫਿਰ ਮੇਰਾ ਭਾਵ ਆ ਵੀ ਜੋ ਪਾਰਟੀ ਹੁਕਮ ਕਰੂਗੀ ਅਸੀਂ ਜੇ ਲੜ ਸਕਦੇ ਹੋਵਾਂਗੇ ਤੇ ਲੜ ਲਾਂਗੇ ਨਹੀਂ ਤੇ ਉੱਥੇ ਹੋਰ ਵੀ ਬੈਟਰ ਕੈਂਡੀਡੇਟ ਹੈਗੇ ਆ ਅਸੀਂ ਰਾਮ ਵੀ ਕਰ ਲਾਂਗੇ ਕੋਈ ਜ਼ਰੂਰੀ ਥੋੜਾ ਵੀ ਇੱਕੋ ਬੰਦੇ ਨੇ ਸੁਖਿਆ ਆ ਵੀ ਟਿਕਟ ਲੜਨੀ ਆ ਇਹ ਤੇ ਪਾਰਟੀ ਪ੍ਰਧਾਨ ਦੇ ਕੋਲ ਬੜੇ ਬੜੇ ਵਧੀਆ ਕੈਂਡੀਡੇਟ ਹੈਗੇ ਨੇ ਸਾਨੂੰ ਕਿਆਸੀ ਕੋਈ ਕਸ਼ਿਸ਼ ਜਾਂ ਕੋਈ ਅਸੀਂ ਐਂਬੀਸ਼ੀਅਸ ਨਹੀਂਗੇ ਅਸੀਂ ਵਿਧਾਨ ਸਭਾ ਦੀਆਂ ਪੌੜੀਆਂ ਚੜ ਕੇ ਵੇਖ ਲਿਆ ਆ ਮੈਂਬਰ ਪੰਚਾਇਤ ਤੋਂ ਤੁਰ ਕੇ ਕਿੰਨੀ ਖੁਸ਼ਕਿਸਮਤੀ ਤੇ ਕਿੰਨੀ ਵੱਡੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ ਅਸੀਂ ਦੇ ਗੁਰੂ ਨਾਨਕ ਦੇਵ ਜੀ ਦਾ ਪਰਮਾਤਮਾ ਦਾ ਸ਼ੁਕਰ ਗੁਜ਼ਾਰ ਹਾਂ ਕਿ ਸਾਡੇ ਤੋਂ ਬੜਾ ਮਾਣ ਸਤਿਕਾਰ ਔਰ ਨਾਲ ਇਹ ਵੀ ਆ ਅੱਜ ਪੋਲੀਟੀਸ਼ੀਅਨ ਦੇ ਬਾਰੇ ਲੋਕਾਂ ਦੇ ਵਿੱਚ ਕੋਈ ਵਿਊ ਜਿਹੜੇ ਨੇ ਅੱਛੇ ਨਹੀਂਗੇ ਪਰ ਅੱਜ ਤੁਸੀਂ ਜਾ ਕੇ ਵੇਖ ਲਓ ਚੰਨਾ ਝੋਲਕਾ ਜੀ ਲੋਧੀਨਗਰ ਦੀ ਡਿਮਾਂਡ ਕੀਤੀ ਜਾ ਰਹੀ ਹੈ ਇਹ ਕਾਲਪੁਰਖ ਦੀ ਕਿਰਪਾ ਆ ਕਿ ਸਾਡੇ ਵਿਹਾਰ ਨੂੰ ਸਾਡੇ ਵਿਚਾਰਾਂ ਨੂੰ ਲੋਕ ਪਸੰਦ ਕਰਦੇ ਨੇ ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਗੁਰੂ ਨਾਨਕ ਦਾ ਥੈਂਕਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਰੱਖਣ ਸਾਡੀ ਸੋਚ ਜਿਹੜੀ ਆ ਉਹ ਠੀਕ ਰੱਖਣ ਅਸੀਂ ਠੀਕ ਸੇਵਾ ਕਰ ਸਕੀਏ ਚਲੋ ਬਹੁਤ ਧੰਨਵਾਦ ਲਖਵੀਰ ਸਿੰਘ ਲੋਧੀਨਗਰ ਤੁਹਾਡਾ ਥੈਂਕ ਯੂ ਜੀ ਬਹੁਤ ਮਿਹਰਬਾਨੀ ਇਹ ਸਨ ਲਖਵੀਰ ਸਿੰਘ ਲੋਧੀਨਗਰ ਇਹਨਾਂ ਦੇ ਆਪਦੀ ਟਿਕਟ ਦਾ ਮਸਲਾ ਵੀ ਹੈਗਾ ਅਕਾਲੀ ਦਲ ਦੇ ਪਲਾਨ ਕੀ ਹੈਗੇ ਅਸੀਂ ਸਾਰੇ ਮੁੱਦਿਆਂ 'ਤੇ ਵਿਚਾਰ ਇਹਨਾਂ ਦੇ ਲੈਣ ਦੀ ਕੋਸ਼ਿਸ਼ ਕੀਤੀ ਹੈ ਲੋਕ ਇਹਨਾਂ ਦੇ ਵਿਚਾਰਾਂ ਨਾਲ ਕਿੰਨਾ ਇਤਫਾਕ ਰੱਖਦੇ ਹੈ ਫੈਸਲਾ ਦਰਸ਼ਕਾਂ ਨੇ ਕਰਨਾ ਤੁਸੀਂ ਕਰਨਾ ਅਸੀਂ ਤੁਹਾਡੇ ਅੱਗੇ ਮੁੱਦਾ ਰੱਖਦੇ ਹਾਂ ਉਸ ਮੁੱਦੇ 'ਤੇ ਸਵਾਲ ਜਵਾਬ ਕਰਦੇ ਹਾਂ ਤੁਹਾਡੀਆਂ ਕਾਲਸ ਆਉਂਦੀਆਂ ਤੁਸੀਂ ਬੜੇ ਸੰਜੀਦਾ ਸਵਾਲ ਅੱਜ ਵੀ ਕੀਤੇ ਆ ਤੁਹਾਡਾ ਬਹੁਤ ਧੰਨਵਾਦ ਪਰ ਜਿਸ ਤਰੀਕੇ ਨਾਲ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਇਤਿਹਾਸਿਕ ਪਾਰਟੀ ਨੂੰ ਉਸ ਮੋਰਚਿਆਂ ਵਾਲੀ ਪਾਰਟੀ ਨੂੰ ਉਸ ਪੁਰਾਣੀ ਪਾਰਟੀ ਨੂੰ ਉਸ ਪੁਰਾਣੇ ਰੂਪ ਵਿੱਚ ਦੇਖਣਾ ਚਾਹ ਰਹੇ ਹੋ ਉਸ ਦੇ ਨਾਲ ਨਾਲ ਜਿਹੜੇ ਤੁਹਾਡੇ ਮਨਾਂ ਵਿੱਚ ਸਵਾਲ ਆ ਤੁਹਾਡੇ ਮਨਾਂ ਵਿੱਚ ਵਲਵਲੇ ਆ ਉਹ ਸਾਰੇ ਸਵਾਲ ਅਸੀਂ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਆਉਣ ਵਾਲੇ ਸਮੇਂ ਵਿੱਚ ਵੀ ਰੱਖਾਂਗੇ 2022 ਲਈ ਸ਼੍ਰੋਮਣੀ ਅਕਾਲੀ ਦਲ ਸਰ ਨੇ ਆਮ ਆਦਮੀ ਪਾਰਟੀ ਕਾਂਗਰਸ BSP ਭਾਰਤੀ ਜਨਤਾ ਪਾਰਟੀ ਇਹਨਾਂ ਸਾਰਿਆਂ ਦੇ ਕੀ ਪਲਾਨ ਆ ਉਹਨਾਂ ਸਾਰਿਆਂ ਦੀ ਚਰਚਾ ਲਗਾਤਾਰ ਅਸੀਂ ਕਰਦੇ ਰਹਾਂਗੇ ਬਹੁਤ ਧੰਨਵਾਦ